ਓਏ ਹੋਏ ਹੋਏ ਹੋਏ, ਦੇਖੋ ਜੀ ਦੇਖੋ ਕੈਸੇ ਲੱਗ ਰਹੀ ਹੈ, ਦੇਖੋ ਜੀ। ਲਓ ਜੀ ਦੋਸਤੋ, ਸਾਰੇ ਹਮ ਪਿੰਡ ਪੁੰਡ 'ਚ ਪੰਜਾਬੀ ਬੋਲਣੀ ਪੈਣੀ ਸਿੱਖ ਭੁੱਲ ਗਿਆ ਦੋਸਤੋ। ਲਓ ਜੀ ਅਸੀਂ ਪੰਜਾਬੀ ਹਿੰਦੀ ਮਿਕਸ ਕਰਤੀ, ਪਰ ਲਓ ਜੀ ਅਸੀਂ ਆ ਗਏ ਹਾਂ ਅਤੇ ਹੁਣ ਅਸੀਂ ਬਣਾਵਾਂਗੇ ਡੀਜੇ ਦੀ ਵੀਡੀਓ। ਅਤੇ ਲਓ ਜੀ ਹੁਣ ਵੀਡੀਓ ਬਣਾ ਕੇ ਤੁਹਾਨੂੰ ਮਿਲ। ਹੈਲੋ ਦੋਸਤੋ, ਕਿਵੇਂ ਹੋ? ਰਾਣਾ ਪੰਜਾਬੀ ਬਲੌਗ ਤੁਹਾਡਾ ਸਵਾਗਤ ਹੈ। ਲਓ ਜੀ ਸੁਬਹਾ ਹੋ ਗਈ ਹੈ, ਉੱਠ ਗਏ ਹੈ, ਰਾਤ ਕੋ ਲੇਟ ਸੋਤੇ ਹੈ, ਆਪਕੋ ਪਤਾ ਹੀ ਹੈ। ਦੇਖੀਏ 9:30 ਵੱਜ ਗਏ ਹੈ ਦੋਸਤੋ, ਅਭੀ ਜਾ ਕੇ ਹਮ ਤਿਆਰ ਤਿਉਰ ਨਾ ਲੋ ਕੇ ਤਿਆਰ ਹੋਏ ਹੈ। ਔਰ ਜੀ ਦੇਖੀਏ ਨੈਨਸੀ ਔਰ ਨੈਨਸੀ ਕੀ ਮੰਮੀ, ਨੈਨਸੀ ਨਾਈ ਹੈ, ਨੈਨਸੀ ਕੀ ਮੰਮੀ ਨਾਈ ਨਹੀਂ ਹੈ ਅਭੀ। ਔਰ ਜੀ ਦੇਖੀਏ ਤਿਆਰੀ ਕਰ ਰਹੀ ਹੈ, ਇਸਕੀ ਪਿੰਕ ਕੱਪੜੇ ਪਹਿਨੇ ਹੋਏ ਹੈ, ਪਿੰਕੀ ਬਣੀ ਹੋਈ ਹੈ, ਇਸਕਾ ਟਾਵਲ ਵੀ ਪਿੰਕ ਹੈ ਦੋਸਤੋ, ਇਹ ਪਿੰਕੀ ਹੈ। ਲਓ ਜੀ ਦੋਸਤੋ, ਪਰ ਰਾਣੀ ਅਭੀ ਬਰਫ ਨਿਕਾਲੀ ਹੈ ਜੋ ਕਿ ਦੁਕਾਨ ਕੇ ਲੀਏ ਜਾਏਗੀ, ਔਰ ਚਾਏ ਕੇਤਲੀ ਮੇ ਪੈਕ ਹੋ ਜਾਏਗੀ। ਔਰ ਅਭੀ ਸਾਰੇ ਅਭੀ ਰੈਡੀ ਸੈਡੀ ਹੋ ਰਹੇ ਹੈ। ਲਓ ਜੀ ਸ਼ਿਵਾਂਸ਼ ਵੀ ਅਭੀ ਨਹਾਏਗਾ, ਔਰ ਠੀਕ ਹੈ, ਔਰ ਸਾਰੇ ਅਭੀ ਨਹਾ ਕੇ ਤਿਆਰ ਹੋ ਗਏ, ਔਰ ਬੇਬੀ ਵੀ ਸਾਰੇ ਤਿਆਰ ਹੋਏ ਹੋਏ ਹੈ, ਹਮੇ ਲੇਟ ਉੱਠੇ ਤੇ ਅਭੀ ਆਜ। ਚਲੋ ਕੋਈ ਬਾਤ ਨਹੀਂ ਦੋਸਤੋ, ਅਬ ਤਿਆਰ ਹੋ ਗਏ ਹੈ ਹਮ, ਔਰ ਚਲੋ ਜੀ ਅੱਜ ਕਾ ਬਲੌਗ ਸਟਾਰਟ ਕਰਦੇ ਤੇ ਕਾਨਾ ਜੀ ਕਾ ਨਾਮ ਲੈ ਕੇ, ਜੈ ਸ਼੍ਰੀ ਕਾਨਾ ਜੀ ਕੀ। ਠੀਕ ਹੈ ਦੋਸਤੋ, ਔਰ ਚਲੋ ਜੀ ਮਿਲੇਂਗੇ ਅਭੀ ਥੋੜ੍ਹੀ ਦੇਰ ਮੇ ਆਪਕੋ, ਅਭੀ ਸ਼ੋਪ ਪੇ ਚਲਤੇ ਹੈ, ਫਿਰ ਆਏਂਗੇ ਨਾ, ਫਿਰ ਦੇਖੇਂਗੇ ਯੇ ਲੋਕ ਕਿਆ ਕਰਤੇ ਹੈ, ਇਨਕੋ ਕੱਲ ਕੇ ਅਸਰ ਹੁਆ ਜਾਂ ਨਹੀਂ ਹੁਆ, ਤੋ ਦੇਖੇਂਗੇ ਇਨਕੋ ਮੈਂ ਨਾ ਇੱਕ ਮਹੀਨੇ ਮੇਂ ਇੱਕ ਦੋ ਵਾਰ ਤੋਂ ਦੇਖ ਹੀ ਲੇਤਾ ਹੂੰ, ਇਹ ਕਾਮ ਕਰਤੇ ਕਿ ਨਹੀਂ ਕਰਤੇ ਹੈ, ਯੇ ਦੇਖ ਆ ਦੇਖ, ਬਸ ਇਨਕੋ ਯਹੀ ਹੈ, ਬਸ ਇਸਕੋ ਇਨਕੋ ਕੁਛ ਨਹੀਂ ਆਤਾ ਹੈ। ਔਰ ਲਓ ਜੀ ਦੋਸਤੋ, ਚਲੋ ਜੀ ਮਿਲਤੇ ਹੈਂ ਅਗਰ ਥੋੜ੍ਹੀ ਦੇਰ ਮੇਂ ਆਪਕੋ, ਠੀਕ ਹੈ ਦੋਸਤੋ। ਹੈਲੋ ਦੋਸਤੋ, ਲਓ ਜੀ ਹਮ ਆ ਗਏ ਹੈ, ਔਰ ਲੈ ਕੇ ਆਏ ਇਨਕੇ ਲਈ ਸਬਜ਼ੀ ਬਣਾਉਣ ਕੇ ਲੀਏ ਕਾਮ, ਔਰ ਲੈ ਕੇ ਆਏ ਹੈ ਖੀਰੇ ਵਗੈਰਾ, ਟਮਾਟਰ ਵਗੈਰਾ, ਔਰ ਸਲਾਦ ਕੇ ਲੀਏ, ਔਰ ਇਹ ਬਣਾ ਲੈਂਗੇ ਜੀ। ਦੇਖੀਏ ਖੀਰੇ ਲੈ ਕੇ ਆਏ ਹੈ, ਔਰ ਟਮਾਟਰ ਵੀ ਲੈ ਕੇ ਆਏ ਹੈ, ਪਨੀਰ ਵੀ ਲੈ ਕੇ ਆਏ ਹੈ, ਠੀਕ ਹੈ ਦੋਸਤੋ। ਔਰ ਇਹ ਦੇਖੀਏ ਹਰਾ ਧਨੀਆ ਵੀ ਲਿਆਏ, ਟਮਾਟਰ ਵੀ ਲਿਆਏ, ਸਾਰਾ ਕੁਛ ਲੈ ਕੇ ਆਏ ਹੈ। ਇਹ ਦੇਖੀਏ ਸ਼ਿਵਾਂਸ਼ ਔਰ ਸ਼ਿਵਾ ਖੇਰਾ ਅਕੇਲਾ, ਕਿਉਂਕਿ ਮਾਧਵ ਅਭੀ ਤੱਕ ਉਠਾ ਨਹੀਂ ਹੈ, ਇਸਕੋ ਬੋਲਾ ਕਿ ਮਾਧਵ ਕੋ ਉਠਾ ਕੇ ਆਓ, ਮਾਧਵ ਕੋ ਉਠਾ ਕੇ ਆ ਬੇਟਾ, ਬੋਲੇ ਕਿ ਮੈਂ ਜਾ ਰਹਾ ਹੂੰ, ਫਿਰ ਤੂੰ ਫਿਰ ਜਲਦੀ ਉੱਠ ਜਾਏਗਾ ਉਹ। ਲਓ ਜੀ ਦੋਸਤੋ, ਇਨਕੋ ਯਹੀ ਕਾਮ ਹੈ, ਦੇ ਦੇਖੀਏ ਇਹ ਲਗੇ ਹੋਏ ਹੈ ਔਰ ਬਾਤਚੀਤ ਕਰ ਰਹੇ ਹੈ। ਦੇਖੀਏ ਦੋਸਤੋ, ਇਹ ਦੇਖੀਏ ਰਜਨੀ ਰਾਣੀ ਔਰ ਬੇਬੀ ਔਰ ਸੁਨੇਹਾ ਰਾਣੀ ਔਰ ਪਾਲੂ ਰਾਣੀ, ਦੇਖੀਏ ਬਾਤੇ ਕਰ ਰਹੇ ਤੇ ਖੁਸਰ ਮੁਸਰ ਅਭੀ ਇਹਨੇ ਇਹਨਾਂ ਨੂੰ ਬੰਦ ਕਰ ਦੀ ਹੈ ਬਾਤ। ਔਰ ਇਹ ਦੇਖੀਏ ਆਪਕੇ ਵੀ ਯਹਾਂ ਤੋੜਤੇ ਹੋਗੇ ਜਮੇ, ਔਰ ਇਹ ਕੋਈ ਕਾਮ ਹੈ, ਕਾਮ ਹੈ ਜੀ, ਟਾਈਮ ਪਾਸ। ਲਓ ਜੀ ਟਾਈਮ ਪਾਸ ਹੈ, ਕਾਮ ਕੋਈ ਨਹੀਂ ਹੈ, ਔਰ ਇਹ ਪਤਾ ਨਹੀਂ ਕਬ ਕਿਆ ਹੋਗਾ ਇਸਕਾ ਅਭੀ ਕੋਈ ਪਤਾ ਨਹੀਂ ਹੈ, ਫਿਰ ਜਲਦੀ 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 ਇਸਮੇ ਕੀੜੇ ਪੜ ਜਾਤੇ ਹੈ। ਲਓ ਜੀ ਆਪਣਾ ਮੰਦਿਰ ਦੇਖੀ ਆਓ ਦੋਸਤੋ, ਆਪਣਾ ਮੰਦਿਰ ਇਹ ਹੈ, ਔਰ ਠਾਕੁਰ ਜੀ ਕੇ ਕੀਜੇ ਦਰਸ਼ਨ। ਔਰ ਲਓ ਜੀ ਦੋਸਤੋ, ਇਹ ਆਪਣੇ ਜਮੇ ਤੋੜ ਦੀ ਇਹਨਾਂ ਨੇ, ਔਰ ਚਲੋ ਜੀ ਆਪਾਂ ਫਿਰ ਆਹ ਦੇਖੋ ਜੀ ਇਨਕੀ ਤਿਆਰੀ ਵੀ ਹੋ ਰਹੀ ਹੈ, ਇਹ ਲੱਗਤਾ ਹੈ ਜਾਣੇ ਕੇ ਲੀਏ ਜ਼ਿਆਦਾ ਤਿਆਰ ਹੈ, ਆਨੇ ਕੇ ਲੀਏ ਕੋਈ ਸੋਚਦਾ ਨਹੀਂ ਹੈ, ਜਲਦੀ ਜਾਣੇ ਕੇ ਲੀਏ ਰੋਜ਼ਾਨਾ ਸੋਚਦੇ ਕਿ ਚਲੇ ਜਾਏ। ਚਲੋ ਜੀ ਇਨਕੋ ਭੇਜੇਂਗੇ ਹਮ ਮੰਡੇ ਕੋ, ਠੀਕ ਹੈ ਦੋਸਤੋ, ਕਿਉਂਕਿ ਬੱਚੋਂ ਕੀ ਛੁੱਟੀਆਂ ਖਤਮ ਹੋ ਜਾਏਗੀ। ਔਰ ਲਓ ਜੀ ਦੋਸਤੋ, ਮੰਡੇ ਕੋ ਭੇਜੇਂਗੇ ਇਨਕੋ, ਕਿਉਂਕਿ ਯਹਾਂ ਅਭੀ ਬੱਚੇ ਛੁੱਟੀਆਂ ਪਿਆ ਹੈ, ਇਨਕਾ ਮਨ ਲੱਗ ਰਿਹਾ ਹੈ ਬੱਚੋਂ ਕਾ,
और चलो जी मिलते हैं अभी रविता रानी को, देखते हैं उठी है या नहीं उठी है। उठ गई है दोस्तों, ये देखिए ये उठ गई है, ये है रविता रानी उठ गई है। अब ये नहाने नहाएगी, इसका 11 बजे 12 बजे नहाना होता है। ठीक क्यों सफाई है, तुम्हारे वो करके गए यार, लो ये जानबूझ दोस्तों, नहा रहे, एक्टिंग लो या देखो है नैन्सी, पिंकी नहीं कर रही पिंकी हो, एक्टिंग पिंकी बनी पड़ी है नैन्सी। और आज सोचा था कि गांव चले जाएंगे और राजीव रानी को वहां, और लो ये माधव उठ गया है। और लो ये दोस्तों माधव को इसने उठा दिया है ये बोल के कि मैं जा रहा हूँ घर, तो इसलिए माधव फटाफट उठ गया है कि मैं रह गया हूँ अकेला। चलो ये कोई बात नहीं है, हम सोच रहे थे कि गांव जाए अपने, जहाँ अब तो हम शहर में रहते हैं और हम बोल रहे हैं गांव चले जाएं। कुछ चलो फिर जाएंगे, ठीक है दोस्तों। और ये देखिए हमारे फूल वगैरह पूरे हरे हो गए हैं दोस्तों। और एक बात और हो गई है, आज बुरी खबर है, दो बार हो गई है बुरी खबर। एक पहले 5 दिन पहले हमारे यहाँ हमारी दूसरी शॉप है ना, वहाँ हमारे शहर में 2 बार दुकानों के शटर उखाड़ के उसमें से चोरी हो गई है। और कल रात फिर शटर, 2 शटर फिर उखाड़ दिए नई दुकानों के, उसमें भी चोरी हो गई है। यहाँ पंजाब में हमारे सिटी में बहुत ही बुरा हाल हो रहा है, चोर यूपी सुधर नशेड़ी गया, पंजाब नहीं यूपी सुधर गया। बिहार सब सुधर गए हैं। अब हमारे पंजाब में सबसे खतरनाक स्थिति हुई हुई है, जहाँ सारे अप्लाई कर रहे हैं छोड़ने के लिए अपने घर बार, बच्चे दोनों ने बाहर भेज ही दिए। बढ़िया हुआ, बहुत बढ़िया हुआ, पर आने वाले टाइम में यहाँ बहुत ही खत्म कहानी हो जाएगी जैसे जैसे माहौल बन रहा है। पर क्या करें, आपको पता ही है, अब हमने वहाँ 2 12 बजे शटर बंद करके थोड़ा सा रोष प्रदर्शन करना है। और प्रदर्शन करने से क्या है, उनको पता है कि ये ट्रै ट्रै ब्रै ब्रै बोल बाल के चले जाएंगे। होना हमारा आपको पता ही है, यहाँ कुछ हो जाए तो हमारा बेड़ा पार हो जाए, पर यहाँ कुछ नहीं होने वाला है दोस्तों। पर क्या करें, सबको अपने जान मान का पड़ा है, सब अपने घरवारों में पड़े हैं, और सब कोई भी अपने काम को लेके कोई भी सुचेत नहीं है, सब अपना टाइम पास कर रहे हैं लोग। और यहाँ कोई मरे चाहे ना मरे, कुछ ही बस दुनिया में युद्ध लगे हुए हैं, अभी हमारा हिंदुस्तान बचा हुआ है। चलो जी बचना ही चाहिए, नहीं युद्ध यहाँ भी, जैसे हालात हैं यहाँ तो वैसे ही युद्ध ही है एक तरह का। यहाँ चिट्टे के साथ युद्ध है, कोई दुश्मन नहीं है यहाँ कोई किसी का, यहाँ नशा और चिट्टा यहाँ ये ही यहाँ दुश्मन है, और इसको ही प्रमोट करती हैं। आपको पता है कौन करते हैं, और वो ही सब कुछ करते हैं, नाम पब्लिक आता है खाते हैं। चलो दोस्तों, और ऐसी बातें तो चलो मन में ना जब दुख होता है दर्द होता है तब बोली जाती है। चलो कोई नहीं, अभी हमने 12 बजे देखेंगे, टाइम होगा तो जाए आएंगे ट्रस्ट में, और नहीं तो फिर हमारे आपको पता है गेस्ट आए हुए हैं उनके साथ रहना पड़ता है। ठीक है दोस्तों, चलो जी मिलते हैं फिर थोड़ी देर में आपको। ठीक है दोस्तों, दोस्तों अभी अपनी शॉप वगैरह बंद कर रहे हैं, देखो जी कट हो गया है साडा, सारी मार्केट सारी बोर्डा गेट साड़ी मार्केट नाभे की बंद होने जा रही है, जो कि चोरों ने उरे बहुत ही गंद पाया होया है, ते हुण सारिया दुकाना बंद हो रही ने दोस्तों। देखो जी तो जी पूरे शहर चो बंदे साढ़े चुनमे ही आए ने, ते जड़े आए ने ते चलो इन्ने के बंदे असि जाने, चलो जी चलिए आप कतवाली। लो जी दोस्तों कतवाली चले हैं दोस्तों, और करोड़ों रुपए दियां चोरियां हो गई ने दोस्तों,
ਸਾਰਾ ਸ਼ਹਿਰ ਲੁੱਟਿਆ ਗਿਆ ਦੋਸਤੋ। ਚਲੋ ਚੱਲੀਏ, ਆ ਜਾਓ ਮਿੱਤਰੋ ਮਿਲੀਏ। ਚਲੋ ਜੀ ਦੇਖੋ ਜੀ, ਸਾਰੇ ਚੱਲੇ ਨੇ ਕੋਤਵਾਲੀ। ਹੈਲੋ ਦੋਸਤੋ, ਲਓ ਜੀ ਹਮ ਘਰ ਆ ਗਏ ਹੈ। ਘਰ ਵਾਲੇ ਫੋਨ ਕਰ ਕਰਕੇ ਹਮੇਂ ਬੁਲਾ ਰਹੇ ਥੇ, ਹਮ ਗਏ ਹੋਏ ਥੇ ਕਿ ਵਹਾਂ ਹਮਾਰੀ ਦੁਕਾਨੋਂ ਕੇ ਪਾਸ ਦੁਕਾਨੋਂ ਪੇ ਚੋਰੀ ਹੋ ਗਈ ਥੀ ਨਾ। ਦੇਖੋ ਖਾਣੇ ਮੇਂ ਕਿਆ ਕੁਛ ਬਣਾ ਹੁਆ ਹੈ ਦੋਸਤੋ। ਵਹਾਂ ਚੋਰੀ ਹੋ ਗਈ ਥੀ, ਹਮ ਕੰਪਲੇਂਟ ਲਿਖਾ ਕੇ ਆਏ ਥੇ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਕਿ ਚੋਰੀ ਕੋ ਰੋਕਨੇ ਸੇ ਬੰਦ ਕੀਆ ਜਾਏ। ਫਿਰ ਆਮ ਆਦਮੀ ਪਾਰਟੀ ਦਫਤਰ ਮੇਂ ਵੀ ਗਏ ਥੇ, MLA ਦਫਤਰ ਮੇਂ। ਉਹਨਾਂ ਨੇ ਵੀ ਅਭੀ ਦੋ ਪੁਲਿਸ ਵਾਲੇ ਬੁਲਾ ਕੇ ਔਰ ਅਬ ਉਹ ਚੋਰ ਕੋ ਪਕੜ ਲੇਂਗੇ ਉਹ। ਚਲੋ ਜੀ ਕੰਮ ਹੋ ਜਾਏਗਾ, ਟੈਂਸ਼ਨ ਖਤਮ ਹੋ ਜਾਏਗੀ। ਠੀਕ ਹੈ ਦੋਸਤੋ, ਚਲੋ ਜੀ ਅਭੀ ਹਮ ਖਾਣਾ ਪੀਣਾ ਖਾਏਂਗੇ ਔਰ ਸਭ ਕੁਛ ਹੋ ਜਾਏਗਾ, ਦੇਖਤੇ ਹੈਂ। ਔਰ ਬੋਲ ਤੋ ਦੀਆ ਖਾਣਾ ਜ਼ਰੂਰ ਖਾਏ ਆਪ। ਚਲੋ ਜੀ ਹਮ ਵੀ ਖਾਣਾ ਖਾ ਕੇ ਫਿਰ ਮਿਲੇਂਗੇ ਆਪਕੋ। ਠੀਕ ਹੈ ਦੋਸਤੋ, ਹਮਾਰੇ ਸਾਥ ਬਣੇ ਰਹਿਣਾ। ਹੈਲੋ ਦੋਸਤੋ, ਲਓ ਜੀ ਖੁਸ਼ਖਬਰੀ ਹੈ ਇੱਕ। ਲਓ ਜੀ ਅੱਜ ਹਮ ਅਭੀ ਨਾ ਗਾਉਂ ਜਾਏਂਗੇ ਆਪਣੇ ਅਤੇ ਲਓ ਜੀ ਦੋਸਤੋ, ਅਤੇ ਵੀਰ ਜੀ ਆਏ ਹੋਏ ਨੇ ਨਾ ਮੰਮਾ ਦੇ ਲੜਕੇ, ਅਤੇ ਉਹ ਕਹਿੰਦੇ ਕਿ ਚਲੋ ਜੀ ਪਿੰਡ ਦੇਖ ਕੇ ਆਈਏ। ਚਲੋ ਜੀ ਮਹਾਂ ਸਰ ਪਿੰਡ ਦਿਖਾ ਕੇ ਲੈ ਕੇ ਆਉਣਾ ਤੁਹਾਨੂੰ ਆਪਣਾ ਪਿੰਡ। ਉੱਥੇ ਨਾ ਮੇਰੇ ਮਾਮੇ ਦੇ ਮੇਰੀਆਂ ਮਾਸੀਆਂ ਲੱਗਦੀਆਂ ਨੇ, ਅਤੇ ਉੱਥੇ ਦੋ ਘਰ ਹੈਗੇ ਨੇ, ਉੱਥੇ ਜਾ ਕੇ ਆਵਾਂਗੇ ਅਤੇ ਆਪਣਾ ਪਿੰਡ ਵੀ ਦਿਖਾਵਾਂਗੇ। ਸਾਡੇ ਨਾਲ ਬਣੇ ਰਹੋ, ਤੁਹਾਨੂੰ ਅਸੀਂ ਆਪਣਾ ਪਿੰਡ ਦਿਖਾਵਾਂਗੇ ਤੁਹਾਨੂੰ ਦੋਸਤੋ। ਆਪਣਾ ਪਿੰਡ ਸਾਡਾ ਬਹੁਤ ਵਧੀਆ ਪਿੰਡ, ਤੁਹਾਨੂੰ ਪਿੰਡ ਦਿਖਾਵਾਂਗੇ ਅਸੀਂ ਪਿੰਡ। ਠੀਕ ਹੈ ਦੋਸਤੋ, ਆਪਾਂ ਅੱਜ ਪਿੰਡ ਜਾਵਾਂਗੇ, ਪਿੰਡ ਦਿਖਾਏਂਗੇ। ਠੀਕ ਹੈ, ਆਪਾਂ ਪਿੰਡ ਜਾਵਾਂਗੇ, ਮੈਂ ਔਰ ਰਾਜੀਵ ਰਾਣਾ ਪਿੰਡ ਜਾਵਾਂਗੇ, ਪਿੰਡ ਦਿਖਾਏਂਗੇ। ਹਮ ਕੋਈ ਨਹੀਂ ਜਾਏਗਾ ਔਰ ਹਮ ਹੀ ਜਾਏਂਗੇ, ਅਸੀਂ ਜਾਵਾਂਗੇ ਪਿੰਡ ਦੋਸਤੋ। ਚਲੋ ਤੁਹਾਨੂੰ ਪਿੰਡ ਦਿਖਾਵਾਂਗੇ ਆਪਣਾ, ਅਤੇ ਆਪਣੇ ਜਿੰਨੇ ਵੀ ਘਰ ਬਾਰ ਨੇ ਸਾਰੇ ਦਿਖਾਵਾਂਗੇ ਅੱਜ ਵਲੋਗ 'ਚ। ਠੀਕ ਹੈ, ਸਾਡੇ ਨਾਲ ਬਣੇ ਰਹੋ ਤੁਸੀਂ, ਦੇਖਾਂਗੇ ਆਪਾਂ ਪਿੰਡ ਦਾ ਮਾਹੌਲ। ਠੀਕ ਹੈ ਮਿੱਤਰੋ, ਲਓ ਜੀ ਦੋਸਤੋ ਅਸੀਂ ਚੱਲੇ ਹਾਂ ਆਪਣੇ ਪਿੰਡ ਅੱਜ। ਲਓ ਜੀ ਆਪਾਂ ਆਪਣੇ ਸ਼ਹਿਰ ਦੇ ਪੁਲ ਉੱਤੇ ਜੀ ਜਾ ਰਹੇ ਹਾਂ, ਜੋ ਕਿ ਸਾਡਾ ਇਹ ਸ਼ਹਿਰ ਦਾ ਪੁਲ ਹੈ, ਅਤੇ ਅਸੀਂ ਚੱਲੇ ਹਾਂ ਆਪਣੇ ਪਿੰਡ। ਅਤੇ ਮੇਰੇ ਮਾਮਾ ਜੀ ਦਾ ਮੁੰਡਾ ਹੈ, ਅਤੇ ਅੱਜ ਵਲੋਗ ਆਪਾਂ ਪੰਜਾਬੀ 'ਚ ਬਣਾਵਾਂਗੇ ਦੋਸਤੋ। ਠੀਕ ਹੈ, ਲਓ ਜੀ ਤੁਹਾਨੂੰ ਪੁਲ ਦਿਖਾ ਰਹੇ ਹਾਂ। ਵੇਖੋ ਜੀ ਬਹੁਤ ਬੜਾ ਪੁਲ ਆ ਸਾਡਾ ਜੀ, ਹੈਗਾ ਨਾ ਪੁਲ, ਬੜਾ ਬਹੁਤ ਬੜਾ ਪੁਲ ਆ, ਬਹੁਤ ਵੱਡਾ ਪੁਲ ਆ। ਚਲੋ ਜੀ ਮਿਲਦੇ ਹਾਂ ਫਿਰ ਤੁਹਾਨੂੰ, ਆਪਾਂ ਆ ਰਹੇ ਅੱਜ ਪਿੰਡ, ਤੁਹਾਨੂੰ ਦਿਖਾਉਂਦੇ ਹਾਂ ਫਿਰ ਪਿੰਡ ਦਾ ਮਾਹੌਲ। ਠੀਕ ਹੈ ਦੋਸਤੋ, ਅਤੇ ਲਓ ਜੀ ਕੋਈ ਪੁਲਿਸ ਪੜਸ ਵਾਲਾ ਨਾ ਟੱਕਰ ਜੇ ਕਹਿੰਦੇ ਸਾਡਾ ਚਲਾਣੇ ਹੋ ਜੇ, ਅਤੇ ਲਓ ਜੀ ਉੱਤਰਨ ਲੱਗੇ ਹਾਂ ਅਸੀਂ। ਅਤੇ ਦੇਖੋ ਜੀ ਬਹੁਤ ਬੜਾ ਇਹ ਸਾਡਾ, ਦੇਖੋ ਜੀ ਐਡਾ ਵੱਡਾ ਸ਼ਹਿਰ। ਚਲੋ ਜੀ ਸਾਡੇ ਨਾਲ ਬਣੇ ਰਹੋ ਤੁਸੀਂ। ਠੀਕ ਹੈ ਦੋਸਤੋ, ਅਤੇ ਦੇਖੋ ਜੀ ਅਸੀਂ ਉੱਤਰਨ ਲੱਗੇ ਹਾਂ, ਅਤੇ ਅਸੀਂ ਬਾਈਕ ਚਲਾ ਰਹੇ ਹਾਂ, ਅਤੇ ਫਿਰ ਮਿਲਦੇ ਹਾਂ ਤੁਹਾਨੂੰ। ਠੀਕ ਹੈ ਦੋਸਤੋ, ਹਾਂ ਇਹ ਸਾਡਾ ਸੰਗਰੂਰ ਰੋਡ ਆ ਦੋਸਤੋ, ਬਹੁਤ ਹੀ ਵਧੀਆ, ਬਹੁਤ ਹੀ ਸਾਫ਼ ਹੈ, ਇੱਥੇ ਪੂਰਾ ਹਰਿਆਲੀ ਹਰਿਆਲੀ, ਪੇੜ ਹੀ ਪੇੜ, ਸਾਰਾ ਕੁਛ ਬਹੁਤ ਹੀ ਵਧੀਆ ਬਣਿਆ ਹੋਇਆ, ਬਹੁਤ ਹੀ ਸੋਹਣਾ। ਦੇਖੋ ਜੀ ਮਾਤਾ ਦੇ ਭਗਤ ਆਏ ਹੋਏ ਨੇ, ਚਾਲੇ ਖਤਮ ਹੋ ਗਏ, ਲਾਸਟ ਚਾਲਾ ਸੀ। ਦੇਖੋ ਜੀ ਮਾਤਾ ਜੀ ਦੇ ਭਗਤ ਵੀ ਆਏ ਹੋਏ ਨੇ ਸਾਈਕਲਾਂ ਤੇ। ਜੈ ਮਾਤਾ ਦੀ, ਜੈ ਮਾਤਾ ਦੀ ਦੋਸਤੋ, ਜੈ ਮਾਤਾ ਦੀ। ਲਓ ਜੀ ਦੋਸਤੋ ਸਾਡਾ ਇਹ ਹੈਗਾ ਇਹ ਇੰਡੇਨ ਏਜੰਸੀ ਹੈ ਗੈਸ ਕੀ ਦੋਸਤੋ, ਇਹ ਦੇਖੀਏ ਗੈਸ ਕੀ ਇੰਡੇਨ ਏਜੰਸੀ ਹੈ ਦੋਸਤੋ। ਯਹਾਂ ਮੇਰੇ ਲਓ ਜੀ ਪੰਜਾਬੀ ਤੋਂ ਹਿੰਦੀ 'ਚ ਆ ਗਏ ਜੇ ਆਪਾਂ, ਲਓ ਜੀ ਇੰਡੇਨ ਗੈਸ ਏਜੰਸੀ ਹੈ ਦੋਸਤੋ, ਦੇਖੋ ਜੀ
ਇਹ ਇੰਡੀਅਨ ਗੈਸ ਏਜੰਸੀ ਆ, ਉਰੇ ਮੇਰੇ ਤਾਏ ਦਾ ਮੁੰਡਾ ਕੰਮ ਕਰਦਾ ਜੀ, ਮੇਰਾ ਭਰਾ ਜੀ। ਅਤੇ ਲਓ ਜੀ ਦੇਖੋ ਜੀ, ਪੂਰੇ ਕੈਪਸੂਲ ਕੈਪਸੂਲ ਖੜ੍ਹੇ ਨੇ, ਦੇਖੋ ਕਿੱਡੇ ਵੱਡੇ ਵੱਡੇ ਕੈਪਸੂਲ ਖੜ੍ਹੇ ਨੇ ਦੇਖੋ। ਇਹ ਸਾਡੀ ਇੰਡੀਅਨ ਏਜੰਸੀ ਹੈ ਲਓ ਜੀ, ਸਾਡੇ ਰੋਡ 'ਤੇ ਜਾ ਰਹੀ ਹੈ ਸਾਡੀ ਲੋਕ ਸੇਵਕ ਬੱਸ, ਦੇਖੋ ਜੀ ਇੰਡੀਅਨ। ਦੋਸਤੋ ਤੁਹਾਨੂੰ ਅੱਜ ਸਾਰੇ ਰੋਡ ਦਾ ਵਿਊ ਦਿਖਾਵਾਂਗੇ, ਸਾਡੇ ਪਿੰਡ ਦਾ ਵੀ ਤੁਹਾਨੂੰ ਪੂਰਾ ਬਲੌਗ ਦਿਖਾਵਾਂਗੇ ਅੱਜ ਸਾਨੂੰ। ਠੀਕ ਆ ਮਿੱਤਰੋ, ਸਾਡੇ ਨਾਲ ਬਣੇ ਰਹੋ ਅੱਜ ਤੁਸੀਂ। ਅੱਜ ਸਾਨੂੰ ਮੌਕਾ ਮਿਲ ਗਿਆ ਅਤੇ ਸਾਡਾ ਮੈਕ ਵੀ ਆ ਗਿਆ, ਤਾਂ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਜੀ ਦੋਸਤ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਸਾਡੇ ਰੋਡ 'ਤੇ, ਬਹੁਤ ਵਧੀਆ ਰੋਡ ਬਣਿਆ ਹੋਇਆ ਸਾਡਾ, ਬਹੁਤ ਹੀ ਫਸਟ ਕਲਾਸ ਪੰਜਾਬ ਦਾ ਰੋਡ। ਚਲੋ ਐਂ ਕੁਛ ਤੁਹਾਨੂੰ ਦਿਖਾਉਂਦੇ ਰਹਾਂਗੇ, ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਆਪਾਂ ਪਹੁੰਚਣੇ ਵਾਲੇ ਹਾਂ ਆਪਣੇ ਪਿੰਡ ਦੇ ਬੱਸ ਅੱਡੇ 'ਤੇ, ਬੱਸ ਸਟੈਂਡ 'ਤੇ ਪਹੁੰਚਣੇ ਵਾਲੇ ਹਾਂ। ਦੋਸਤੋ ਵਾਰ ਵਾਰ ਹਿੰਦੀ ਨਿਕਲ ਜਾਂਦੀ ਹੈ, ਆਪ ਪੰਜਾਬੀ 'ਚ ਗੱਲ ਕਰਾਂਗੇ ਜਿੱਥੇ ਤੱਕ ਹੋ ਸਕਦਾ, ਕਿਉਂਕਿ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ ਤਾਂ ਪੰਜਾਬੀ ਉਹ ਬੋਲੇਂਗੇ। ਔਰ ਅਭੀ ਹੁਣ ਅਸੀਂ ਪਹੁੰਚਣੇ ਵਾਲੇ ਹਾਂ ਆਪਣੇ ਪਿੰਡ ਦੇ ਬੱਸ ਸਟੈਂਡ, ਜੋ ਕਿ ਆਉਣ ਵਾਲਾ ਹੈ। ਦੇਖੋ ਜੀ ਦੋਸਤੋ, ਉਰੋਂ ਭਵਾਨੀਗੜ 7 ਕਿਲੋਮੀਟਰ ਰਹਿ ਜਾਂਦਾ ਹੈ, ਸੰਗਰੂਰ 27 ਕਿਲੋਮੀਟਰ ਦੋਸਤੋ। ਅਤੇ ਲਓ ਜੀ ਆਪਣਾ ਅੱਡਾ ਆਉਣ ਵਾਲਾ ਨੇ, ਅੱਡੇ ਦੇ ਉੱਪਰ ਸਾਡੀਆਂ ਦੁਕਾਨਾਂ ਨੇ, ਅਤੇ ਲਓ ਜੀ ਅਸੀਂ ਪਹੁੰਚਣ ਵਾਲੇ ਹਾਂ। ਲਓ ਜੀ ਉਹ ਤੁਹਾਨੂੰ ਦਿਖ ਰਿਹਾ ਨਾ ਅੱਡਾ, ਉਹ ਆਪਣਾ ਅੱਡਾ ਹੈ ਦੋਸਤੋ, ਇਹ ਗੱਡੀ ਮੁੜ ਗਈ ਨਾ। ਲਓ ਜੀ ਦੋਸਤੋ, ਹਮ ਵੀ ਸਲੋ ਹੋ ਗਏ ਦੋਸਤੋ। ਲਓ ਜੀ ਆ ਗਏ ਅਤੇ ਆਪਣੇ ਅੱਡੇ 'ਤੇ ਪਹੁੰਚ ਗਏ ਹਾਂ ਦੋਸਤੋ, ਇਹ ਸਾਡਾ ਅੱਡਾ ਹੈ, ਚੱਲੀਏ। ਲਓ ਜੀ ਦੋਸਤੋ ਮੁੜ ਗਏ ਅਸੀਂ, ਲਓ ਜੀ ਦੇਖੋ ਜੀ ਮਿੱਤਰੋ, ਇਹ ਸਾਡੇ ਪਿੰਡ ਦਾ ਮੇਨ ਗੇਟ ਹੈ। ਦੇਖੋ ਸਾਡੇ ਪਿੰਡ ਦਾ ਗੁਰੂ ਚਰਨ ਸਿੰਘ ਦੇ ਪੁੱਤਰ ਫੌਜੀ ਸਾਹਿਬ ਨੇ। ਲਓ ਜੀ ਅਸੀਂ ਆ ਗਏ ਆਪਣੇ ਪਿੰਡ ਦੀ ਯੂ 'ਚ ਦੋਸਤੋ, ਦੇਖੋ ਜੀ ਸਾਡਾ ਪਿੰਡ, ਦੇਖੋ ਪਹਿਲਾਂ ਤੁਸੀਂ, ਵਾਓ ਸਾਡੇ ਪਿੰਡ ਦੇ ਦੇਖੋ ਮਕਾਨ ਤੁਸੀਂ, ਪੂਰੇ ਜ਼ਬਰਦਸਤ ਨੇ ਦੋਸਤੋ ਪੂਰੇ। ਮਿੱਤਰੋ ਦੇਖੋ ਜੀ ਸਾਡੇ ਪਿੰਡ ਦੇ ਪੂਰੇ ਸੋਹਣੇ ਸੋਹਣੇ ਬਣੇ ਹੋਏ, ਦੇਖੋ। ਲਓ ਜੀ ਇਹ ਸਾਡਾ ਪਿੰਡ ਆ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ, ਪੂਰਾ ਰੋਡ ਦੇਖੋ ਪੂਰਾ ਸਾਫ ਬਣਿਆ ਹੋਇਆ ਹੈ। ਦੇਖੋ ਜੀ ਆ ਗਿਆ ਬਹੋਪੀਰ 2 ਕਿਲੋਮੀਟਰ ਰਹਿ ਗਿਆ, ਅਤੇ ਪਿੰਡ ਬਖਤੜੀ 1 ਕਿਲੋਮੀਟਰ ਆ ਦੋਸਤੋ, ਜੇ ਦੇਖੋ ਇਹ 1 ਕਿਲੋਮੀਟਰ ਵਾਲਾ ਪਿੰਡ ਆਪਣਾ ਦੋਸਤੋ, ਅਤੇ ਆਹ ਸਾਡੇ ਪਿੰਡ ਦੀ ਟੈਂਕੀ ਹੈ ਦੋਸਤੋ। ਦੇਖੋ ਜੀ ਉਹ ਸਾਡਾ ਸਕੂਲ ਹੈ ਬੱਚਿਆਂ ਦਾ ਪ੍ਰਾਈਵੇਟ, ਅਤੇ ਆਹ ਟੈਂਕੀ ਹੈ ਸਾਡੇ ਪਿੰਡ ਦੀ। ਲਓ ਜੀ ਸਾਡੇ ਪਿੰਡ ਦੇ ਸਾਰੇ ਪ੍ਰੋਪਰ ਘਰ ਤੁਹਾਨੂੰ ਦਿਖੇ ਰਹੇ ਨੇ, ਅਤੇ ਬਹੁਤ ਹੀ ਸੋਹਣਾ ਪਿੰਡ ਆ, ਤੁਹਾਨੂੰ ਸਾਰਾ ਦਿਖਾਵਾਂਗੇ ਅੱਜ ਅਤੇ ਬਲੌਗ 'ਚ, ਠੀਕ ਹੈ ਜੀ। ਦੇਖੋ ਜੀ ਨਜ਼ਾਰਾ ਆ ਜੂਗਾ ਜੀ। ਲਓ ਜੀ ਦੋਸਤੋ ਸਾਡੇ ਪਿੰਡ ਦੇ ਘਰ ਸਟਾਰਟ ਹੋ ਗਏ, ਅਤੇ ਬਹੁਤ ਹੀ ਸੋਹਣਾ ਹੈ। ਲਓ ਜੀ ਜੋ ਸਾਡੇ ਪਿੰਡ ਦਾ ਸਰਪੰਚ ਆ ਨਾ, ਉਹਨੇ ਸਾਡੇ ਸ਼ਮਸ਼ਾਨ ਘਾਟ 1 ਬਣਾਤਾ, ਪਹਿਲਾਂ ਸਾਡੇ ਸ਼ਮਸ਼ਾਨ ਘਾਟ 2 ਹੁੰਦੇ ਤੇ, ਹੁਣ ਉਹਨਾਂ ਨੇ 1 ਬਣਾਤਾ ਸਾਡਾ ਸ਼ਮਸ਼ਾਨ ਘਾਟ। ਅਤੇ ਸ਼ਮਸ਼ਾਨ ਘਾਟ 'ਚ ਬਹੁਤ ਸੋਹਣੀ ਹਰਿਆਲੀ ਕਰੀ ਹੋਈ ਹੈ, ਦੇਖੋ ਦੋਸਤੋ, ਇਹ ਤੁਹਾਨੂੰ ਲੱਗ ਰਿਹਾ ਹੋਊਗਾ ਕਿ ਕੋਈ ਬਾਗ ਆ, ਦੇਖੋ ਉਹ ਦੇਖੋ ਤੁਹਾਨੂੰ ਲੱਗ ਰਿਹਾ ਕੋਈ ਬਾਗ ਆ, ਬਹੁਤ ਸੋਹਣੇ ਸੋਹਣੇ ਬੂਟੇ ਲਾਏ ਹੋਏ ਨੇ। ਅਤੇ ਲਓ ਜੀ ਸਾਡੇ ਪਿੰਡ ਦਾ ਪੈਲਸ ਆ ਗਿਆ ਦੋਸਤੋ,
ਲਓ ਜੀ ਸਾਡੇ ਪਿੰਡ ਦਾ ਪੈਲਸ ਆ ਗਿਆ ਹੈ। ਇਹ ਸਾਡੇ ਪਿੰਡ ਦਾ ਪੈਲਸ ਆ ਦੋਸਤੋ, ਦੇਖੋ ਜੀ ਪੂਰਾ ਸੋਹਣਾ ਪੈਲਸ ਆ। ਅਤੇ ਲਓ ਜੀ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲਓ ਜੀ ਸਾਡੇ ਪਿੰਡ ਦੇ ਆ ਗਏ, ਤੁਹਾਨੂੰ ਕੰਮ ਕਰਦੇ ਨਜ਼ਰ ਆ ਰਹੇ ਨੇ ਸਾਰੇ। ਸ਼ਾਮ ਦਾ ਟਾਈਮ ਆ ਅਤੇ ਲਓ ਜੀ ਦੇਖੋ ਜੀ ਪੂਰਾ ਪਿੰਡ ਇਕੱਠਾ ਹੋਇਆ ਹੋਇਆ ਸਾਡੇ ਪਿੰਡ। ਆਹ ਸਾਡਾ ਮੰਦਰ ਆ ਜੀ, ਸ਼ਿਵ ਮੰਦਰ ਦੇਖੋ, ਅਤੇ ਸਾਡੇ ਪਿੰਡ ਦੇ ਖੜ੍ਹੇ ਨੇ ਦੇਖੋ ਜੀ। ਰਾਧੇ ਰਾਧੇ ਜੀ, ਰਾਧੇ ਰਾਧੇ। ਲਓ ਜੀ ਇਹ ਸਾਡੀ ਮਾੜੀ ਆ ਦੇਖੋ ਜੀ ਪਿੰਡ ਦੀ, ਠੀਕ ਆ ਜੀ। ਲਓ ਜੀ ਤੁਹਾਨੂੰ ਦਿਖਾਵਾਂਗੇ ਆਪਣਾ ਪਿੰਡ ਸਾਰਾ। ਅਤੇ ਆ ਗਏ ਅਸੀਂ ਆਪਣੇ ਪਿੰਡ 'ਚ ਦੇਖੋ। ਲਓ ਜੀ ਮਿੱਤਰੋ ਆ ਗਏ। ਲਓ ਜੀ ਨੱਗਰ ਖੇੜੇ ਦੀ ਜੈ। ਲਓ ਜੀ ਪਿੰਡ 'ਚ ਵੜਦੇ ਸਾਰ ਨੱਗਰ ਖੇੜੇ ਦੀ ਜੈ ਦੋਸਤੋ। ਇਹ ਸਾਡਾ ਨੱਗਰ ਖੇੜਾ ਹੈ, ਜੈ ਨੱਗਰ ਖੇੜੇ ਦੀ। ਲਓ ਜੀ ਨਵਾਂ ਘਰ ਪੈ ਰਿਹਾ, ਵਧਾਈਆਂ ਹੋ ਗਈਆਂ ਦੋਸਤੋ। ਲਓ ਜੀ ਪਹੁੰਚ ਗਏ ਆਪਾਂ ਆਪਣੇ ਘਰ। ਚਲੋ ਜੀ ਉਤਰੋ ਜੀ। ਲਓ ਜੀ ਪਹੁੰਚ ਗਏ ਆਪਣੇ ਘਰ, ਅਤੇ ਚਲੋ ਜੀ ਹੁਣ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ 'ਚ। ਲਓ ਜੀ ਦੋਸਤੋ ਆ ਗਏ ਆਪਣੇ ਘਰ, ਅਤੇ ਦੇਖੋ ਜੀ ਸਾਡੇ ਘਰ 'ਚ ਦੇਖੋ ਤੁਲਸੀ ਤੁਲਸੀ ਲੱਗੀ ਹੋਈ ਆ, ਤੁਲਸੀ ਮਾਤਾ ਦੀ ਜੈ। ਲਓ ਜੀ ਦੋਸਤੋ ਇਹ ਸਾਡੀ ਪੁਰਾਣੀ ਟੈਂਕੀ ਹਜੇ ਤੱਕ ਜਿਉਂਦਾ ਹੈ ਜੀ। ਦੇਖੋ ਸਾਡੀ ਪੁਰਾਣੀ ਟੈਂਕੀ ਜਿਉਂਦਾ ਹੈ, ਅਤੇ ਬਾਥਰੂਮ ਲੈਟਰਿੰਗ ਦੇਖੋ ਜੀ, ਸਾਡੀਆਂ ਬੇਲਾਂ ਚੜੀਆਂ ਹੋਈਆਂ ਨੇ ਲੈਟਰਿੰਗ ਬਾਥਰੂਮ ਦੀ। ਦੇਖੋ ਜੀ ਹਰੀਆਂ ਹਰੀਆਂ ਬੇਲਾਂ ਦੋਸਤੋ, ਅਤੇ ਤੁਹਾਨੂੰ ਆਪਣੀ ਮੈਂ ਆਪਣੀ ਛੱਪੜੀ ਦਿਖਾ ਦਿੰਦਾ ਤੁਹਾਨੂੰ, ਅਤੇ ਇਹ ਸਾਡੀ ਛੱਪੜੀ ਆ ਦੋਸਤੋ। ਦੇਖੋ ਤੁਹਾਨੂੰ ਸਾਰਾ ਕੁਝ ਦਿਖਾਊਂਗਾ ਹਜੇ, ਅਤੇ ਅਸੀਂ ਆਏ ਹਾਂ, ਅਸੀਂ ਪਾਣੀ ਪੂਣੀ ਪੀ ਲਿਆ ਦੋਸਤੋ ਅਸੀਂ, ਠੀਕ ਹੈ ਦੋਸਤੋ। ਲਓ ਜੀ ਉਹ ਵੀ ਤਾਂ ਆ ਗਿਆ ਕਿਉਂਕਿ ਮਾਮੇ ਦਾ ਮੁੰਡਾ ਆਇਆ ਹੋਇਆ ਨਾ, ਤਾਂ ਕਰਕੇ ਅਸੀਂ ਆ ਗਏ, ਅਤੇ ਮਾਮੇ ਦਾ ਮੁੰਡਾ ਆਇਆ ਹੋਇਆ। ਲਓ ਜੀ ਇਹ ਕੁਲਦੀਪ ਆਪਣੇ ਵੱਡੇ ਭਾਈ ਨੇ। ਲਓ ਜੀ ਦੋਸਤੋ ਇਹ ਤਾਂ ਨਹੀਂ ਆ ਰਿਹਾ ਸੀ, ਕਹਿੰਦਾ ਮੈਂ ਕੁਛ ਲੈ ਕੇ ਨਹੀਂ ਆਇਆ ਖਾਣ ਨੂੰ। ਮੈਂ ਉਹ ਜਵਾਨ ਨੇ ਗਏ। ਲਓ ਜੀ ਭਾਬੀ ਦੇ ਕਰੋ ਦਰਸ਼ਨ ਦੋਸਤੋ, ਇਹ ਆ ਗਏ ਅਸੀਂ ਆਪਣੇ ਘਰੇ। ਲਓ ਬੈਠੋ ਜੀ, ਬੈਠੋ ਬੈਠੋ। ਅਤੇ ਲਓ ਜੀ ਹੁਣ ਉਹ ਟਾਈਮ ਗਿਆ, ਹੁਣ ਕੋਈ ਚੱਕਰ ਨਹੀਂ ਹੈਗਾ ਜੀ। ਅਤੇ ਲਓ ਜੀ ਇਹ ਆਪਣਾ ਘਰ ਆ ਪਿੰਡ ਦਾ, ਠੀਕ ਹੈ ਦੋਸਤੋ। ਅਤੇ ਆਪਣਾ ਘਰ ਆ ਇਹ ਸਾਰਾ, ਪਾਣੀ ਪਿਲਾ ਦੇ ਪੁੱਤ। ਲਓ ਜੀ ਦੋਸਤੋ ਆਪਣਾ ਘਰ ਆ ਇਹ, ਅਤੇ ਜੋ ਆਪਣਾ ਬਣਿਆ ਹੋਇਆ ਹੈ ਉਹ ਸਾਰੀ ਜਗ੍ਹਾ ਆਪਣੀ ਇਹ ਵਾਲੀ ਹੈ ਦੋਸਤੋ, ਯਹਾਂ ਸੇ ਲੈ ਕੇ ਜੇ ਬੈਠਕ ਆਪਣੀ ਆ ਪੁਰਾਣੀ ਹੋ ਗਈ ਆ, ਕੋਈ ਰਹਿਤਾ ਨਹੀਂ ਹੈ ਯਹਾਂ। ਔਰ ਜੇ ਬੈਠਕ ਆ ਆਪਣੀ, ਖੋਲ੍ਹ ਕੇ ਦੇਖੇਂਗੇ ਇਸਕੋ ਵੀ, ਔਰ ਇਸਕਾ ਗੇਟ ਇੱਕ ਰੋਡ ਕੀ ਔਰ ਵੀ ਹੈ, ਰੋਡ ਦੇ ਪਾਸੇ ਵੀ ਆਪਣਾ। ਅਤੇ ਆਹਾ ਦੇਖੋ ਇਹ ਆਪਣੀ ਜਗ੍ਹਾ ਹੈ, ਕਿਉਂਕਿ ਆਪਣਾ ਇਹ ਉੱਥੇ ਤੋਂ ਲੈ ਕੇ ਉਰੇ ਵੀ ਆਪਣਾ ਸਾਰਾ ਆਪਣਾ ਘਰ ਹੀ ਹੈ ਦੋਸਤੋ, ਠੀਕ ਹੈ ਦੋਸਤੋ। ਚਲੋ ਜੀ ਚਾਹ ਪਾਣੀ ਪੀ ਕੇ ਤੁਹਾਡੇ ਨਾਲ ਫਿਰ ਮਿਲਦੇ ਹਾਂ ਆਪਾਂ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਹੈ ਦੋਸਤੋ। ਲਓ ਜੀ ਮਿੱਤਰੋ ਲਓ ਆ ਗਏ ਅਸੀਂ, ਚਾਹ ਪਾਣੀ ਪੀ ਲਿਆ ਏ, ਅਤੇ ਬਹੁਤ ਹੀ ਗਰਮੀ ਹੋ ਗਈ, ਲਾਈਟ ਭੱਜ ਗਈ, ਤੁਹਾਨੂੰ ਪਤਾ ਇਹ ਪਿੰਡਾਂ ਦਾ ਹਾਲ ਹੈ। ਅਤੇ ਹੁਣ ਦੇਖੋ ਜੀ ਆਹ ਦੇਖੋ ਸਾਡੇ ਸਾਰੇ, ਦੇਖੋ ਜੀ ਮੇਰੀ ਮਾਸੀ ਦੇ ਜਵਾਕ, ਮੇਰੀ ਮਾਸੀ ਦੇ ਪੋਤੇ, ਅਤੇ ਚਾਚੇ ਤਾਇਆਂ ਦੇ ਜਵਾਕ। ਆਹ ਲਓ ਜੀ ਅੰਕਲ ਦੀ ਭਤੀਜੀ ਆ ਗਈ ਦੇਖੋ ਜੀ। ਲਓ ਜੀ ਦੇਖੋ ਕਿਸ ਕੀ। ਲਓ ਜੀ ਦੋਸਤੋ ਔਰ ਇਹ ਦੇਖੀਏ, ਇਹ ਹੈ ਉਹਦੇ ਕੀ ਸਿਸਟਰ, ਕਿਆ ਨਾਮ ਹੈ ਇਸਕਾ, ਬਾਨੀ, ਬੋਨੀ, ਇਹ ਬੋਨੀ, ਸ਼ਿਵਾਨੀ। ਲਓ ਜੀ ਦੋਸਤੋ ਕਿਆ ਨਾਮ ਹੈ, ਪੂਜਾ,
ਕਿਆ ਨਾਮ ਹੈ? ਤਨਵੀ। ਇਹ ਰਾਣਾ ਜੀ ਦਾ ਕੀ ਨਾਮ ਆ? ਹੈ ਰੂਬਾਲ। ਇਹਦਾ ਨਾਮ ਆ ਹੈਗਾ ਸ਼ਿਵਾ ਜੀ ਮਹਾਰਾਜ। ਲਓ ਜੀ ਦੋਸਤੋ, ਤੇ ਆ ਹੈਗਾ ਉਹਦੇ ਰਾਣਾ। ਲਓ ਜੀ ਦੋਸਤੋ, ਇਹ ਆ ਗਿਆ, ਇਹ ਸਾਗਰ ਆ ਗਿਆ। ਸਾਗਰ ਆ ਤੇਰੀ ਵੋਟੀ, ਸਾਗਰ ਦੀ ਵੋਟੀ। ਲਓ ਜੀ ਦੋਸਤੋ, ਚਲੋ ਜੀ, ਉਹ ਮਾਮੇ ਦਾ ਮੁੰਡਾ ਆਇਆ ਸੀ, ਉਹ ਹੁਣ ਮਾਸੀ ਨੂੰ ਮਿਲਣ ਗਿਆ ਏ। ਤੇ ਚਲੋ ਜੀ ਦੋਸਤੋ, ਦੇਖੋ ਜੀ ਸਾਡੇ ਫੁੱਲ ਹਰੀ ਭਰੀ, ਉਹ ਹਰੀ ਭਰੀ ਤੁਲਸੀ, ਹਰੀ ਭਰੀ ਤੁਲਸੀ ਉਹ ਕਹਿ ਰਿਹਾ ਮੈਂ ਵੀ, ਫੁੱਲ ਭਰੀ ਹੋਈ ਹਰੀ ਭਰੀ ਤੁਲਸੀ। ਲਓ ਜੀ ਬਹੁਤ ਸਾਡੇ ਆਪਣੀ ਵੀਡੀਓ ਦੇਖਦੇ ਹੋ ਤੁਸੀਂ? ਲਓ ਜੀ ਦੇਖੋ ਜੀ, ਇਹਨਾਂ ਕਰਕੇ ਆਪਾਂ ਨੂੰ ਪੈਸੇ ਆਉਂਦੇ ਨੇ ਦੋਸਤੋ, ਕਿਉਂਕਿ ਇਹ ਸਾਰੇ ਆਪਣੀ ਵੀਡੀਓ ਦੇਖਦੇ ਨੇ। ਪਰ ਮੈਂ ਨਾ ਥੋੜ੍ਹਾ ਜਿਹਾ ਬਿਜੀ ਚੱਲ ਰਿਹਾ ਅਤੇ ਗਰਮੀ ਬਹੁਤ ਆ, ਇਹਨਾਂ ਨਾਲ ਆਪਾਂ ਨੇ ਉਰੇ ਗੇਮਾਂ ਬਣਾਉਣੀਆਂ ਨੇ, ਆਪਾਂ ਨੇ ਚੈਲੇਂਜ ਵੀਡੀਓ ਬਣਾਉਣੀਆਂ ਨੇ। ਅਤੇ ਜਦ ਮੈਂ ਫ੍ਰੀ ਜਿਹਾ ਹੋ ਗਿਆ ਨਾ, 15-20 ਦਿਨਾਂ ਤੱਕ ਮੈਂ ਫ੍ਰੀ ਹੋ ਜੂ, ਫਿਰ ਹਰ ਮਹੀਨੇ ਹਰ ਸੰਡੇ ਆਪਾਂ ਵੀਡੀਓ ਬਣਾਇਆ ਕਰਾਂਗੇ, ਠੀਕ ਆ ਦੋਸਤੋ? ਅਤੇ ਚਲੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ ਆਪਣੀ ਬਾੜਾ, ਦਿਖਾਉਂਦਾ ਤੁਹਾਨੂੰ ਮੈਂ। ਆ ਜਾਓ ਚੱਲੀਏ ਫਿਰ। ਲਓ ਜੀ ਆਪਣਾ ਬਾੜਾ ਦਿਖਾਉਂਦਾ, ਦੇਖੋ ਜੀ ਰੌਣਕ ਪਿੰਡ 'ਚ, ਪਿੰਡ 'ਚ ਫੁੱਲ ਰੌਣਕ ਰਹਿੰਦੀ ਹੁੰਦੀ ਹੈ, ਦੇਖ ਲਓ ਦੋਸਤੋ। ਸ਼ਹਿਰ 'ਚ ਤਾਂ ਤੁਹਾਨੂੰ ਪਤਾ ਹੈ, ਬਸ ਸ਼ਾਮ ਨੂੰ ਥੋੜ੍ਹਾ ਜਿਹਾ ਬੈਠ ਜਾਂਦੇ ਨੇ ਇੱਕ ਦੂਸਰੇ ਨਾਲ ਮਿਲ ਕੇ। ਚਲੋ ਜੀ, ਅਤੇ ਆਹ ਦੇਖੋ ਸਾਡਾ ਬਾੜਾ, ਦੇਖੋ ਤੁਸੀਂ ਪਹਿਲਾਂ ਤਾਂ ਦੇਖੋ ਜੀ ਸਾਡਾ ਬਾੜਾ, ਪੂਰਾ ਬਾਗ ਆ ਦੇਖੋ ਜੀ। ਲਓ ਜੀ, ਪੇੜ ਕਾਟਣੇ ਨਹੀਂ ਚਾਹੀਏ, ਪੇੜ ਲਗਾਏ ਹੋਏ ਹੈ। ਵੱਢਤੇ ਕਿਹੜੇ? ਓ ਯਾਰ, ਤਾਂ ਹੀ ਤਾਂ ਮੀਂਹ ਨਹੀਂ ਪੈਂਦਾ, ਵੱਢਿਆ ਨਹੀਂ ਕਰਦੇ ਯਾਰ, ਇਹ ਯਾਰ ਗਲਤ ਗੱਲ ਯਾਰ, ਲੋਕਾਂ ਨੇ ਹਾਂ ਪੂਰੇ ਪੇੜ ਹੀ ਪੇੜ ਲਾ ਤੇ ਤੁਸੀਂ ਵੱਢੀ ਜਾਂਦੇ, ਇਹਦਾ ਗਲਤ ਗੱਲ। ਚਲੋ ਜੀ ਕੋਈ ਗੱਲ ਨਹੀਂ, ਸੋਰੀ ਕਹੋ। ਲਓ ਜੀ ਸੋਰੀ ਮੰਗ ਲਈ ਇਹਨਾਂ ਨੇ, ਕੋਈ ਗੱਲ। ਲਓ ਜੀ ਦੋਸਤੋ ਦੇਖੋ ਜੀ, ਇਹ ਸਾਰੇ ਆਪਣੇ ਜਵਾਕ ਮਿੱਠੇ ਮਿੱਠੇ ਸਾਰੇ ਆਪਣੇ ਨੇ। ਲਓ ਜੀ, ਇਹ ਹਰਿਆਣੇ ਦੀ ਕਲੈਥ ਦੀ ਪਾਗਲ ਹੈ। ਲਓ ਜੀ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਸਾਰੇ ਸਿਆਣੇ ਨੇ। ਚਲੋ ਜੀ ਦੋਸਤੋ, ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਹੈ ਦੋਸਤੋ? ਲਓ ਜੀ ਆ ਗਏ ਆਪਣੀ, ਦੇਖੋ ਜੀ ਸ਼ਾਨਦਾਰ ਮਹਿਲ, ਤੁਹਾਨੂੰ ਪਤਾ ਹੀ ਆ ਆਪਣੇ ਮਹਿਲ ਦੇ ਬਾਰੇ, ਇਹ ਸਾਡਾ ਜੱਦੀ ਮਹਿਲ ਆ ਦੋਸਤੋ, ਲੈਟ ਤਾਂ ਹੈ ਨਹੀਂ, ਅਤੇ ਇਹ ਦੇਖੋ ਇਹ ਸਾਡਾ ਜੱਦੀ ਮਹਿਲ ਹੈ ਦੋਸਤੋ, ਅਤੇ ਇਹਦੇ ਵਿੱਚ ਦੇਖ ਕੇ ਬੜਿਆ ਕਰੋ, ਸੱਪ ਤਾਂ ਹੋਏ ਸਕਦੇ ਨੇ, ਕੋਈ ਵੱਡੀ ਗੱਲ ਨਹੀਂ, ਹੈਗਾ ਇੱਕ ਹੈਗਾ ਇਹਦੇ 'ਚ ਪੁੱਤ, ਉੱਧਰ ਚਲੋ ਗਰਮੈਸ਼ ਆ ਬਾਹਰ ਨਿਕਲ ਆਉਂਦੇ ਨੇ, ਚਲੋ ਕਿਉਂਕਿ ਉਹ ਉਰੇ ਸਨੇਕ, ਚਲੋ ਹੋ ਸਕਦੇ ਨੇ, ਗਰਮੀ ਬਹੁਤ ਆ, ਅਤੇ ਚਲੋ ਦਰਵਾਜ਼ਾ ਬੰਦ ਕਰ ਦੋ, ਓਏ ਬੋਲ ਨਗਰ ਖੇੜੇ ਦੀ ਜੈ। ਲਓ ਜੀ ਦੇਖੋ ਜੀ ਸਾਡੇ ਸਾਰੇ ਬੱਚੇ ਇਹ ਯੂਟਿਊਬ 'ਤੇ ਆਉਣ ਨੂੰ ਬਹੁਤ ਉਹ ਨੇ, ਇਹ ਕੱਲ੍ਹ ਨੂੰ ਆਪਣੀ ਵੀਡੀਓ ਦੇਖਣਗੇ ਅਤੇ ਇਹ ਸਾਰੇ ਫਿਰ ਵੀ ਕਰਨਗੇ, ਸਾਰੇ ਨਜ਼ਾਰੇ ਲੈ ਰਹੇ ਨੇ ਬੱਚੇ, ਅਤੇ ਕਿਹੜੀ ਕੁੜੀ, ਓਏ ਹੋ ਇੱਥੇ ਕਿਹੜਾ। ਲਓ ਜੀ ਰਾਧੇ ਰਾਧੇ ਬੇਟਾ, ਰਾਧੇ ਰਾਧੇ, ਦੇਖੋ ਲਓ ਜੀ ਇਹ ਵੀ ਆਪਣਾ ਘਰ ਆ ਦੋਸਤੋ, ਇਹ ਸਾਰੇ ਆਪਣੇ ਘਰ ਨੇ, ਠੀਕ ਹੈ ਦੋਸਤੋ? ਅਤੇ ਲਓ ਜੀ ਸਾਰੇ ਸ਼ਰਾਰਤ ਕਰ ਰਹੇ ਨੇ ਹੁਣ, ਤੁਸੀਂ ਸਾਰੇ ਸ਼ਰਾਰਤ ਕਰਦੇ ਹੋ ਹੁਣ, ਠੀਕ ਆ ਚਲੋ ਬੰਦ ਕਰ ਦਿੰਦੇ ਆਪਾਂ, ਠੀਕ ਹੈ। ਲਓ ਜੀ ਮਿੱਤਰੋ ਆ ਗਏ ਆਪਾਂ ਆਪਣੇ ਚਾਚੇ ਦੇ ਘਰ ਆ ਗਏ ਹਾਂ, ਅਤੇ ਮੇਰੇ ਚਾਚੇ ਦੀ ਆਪਾਂ ਸਿੱਧੇ ਦੇਖ ਲਓ ਰਸੋਈ 'ਚ ਆਏ ਹਾਂ, ਦੇਖ ਲਓ ਜੀ
ਸ਼ਹਿਰ ਵਾਲੇ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ, ਤੇ ਸ਼ਹਿਰ ਵਾਲੇ ਤਾਂ ਕਰਦੇ ਨਹੀਂ ਕਰਦੇ, ਪਿੰਡ ਵਾਲੇ ਤਾਂ ਜ਼ਰੂਰ ਕਰਦੇ ਨੇ ਬਾਈ, ਬਹੁਤ ਫਰਕ ਆ। ਦੇਖੋ ਸਾਡੀ ਗੁੜੀਆ ਰਾਣੀ ਆ ਗਈ ਹੈ, ਦੇਖੋ ਇਹ ਤਾਂ ਮੇਰੇ ਵਾਂਗੂ ਐਨਕ ਲੱਗੀ ਹੋਈ ਆ। ਲਓ ਜੀ ਗੁੜੀਆ ਰਾਣੀ ਦੇਖੋ ਐਨਕ ਲੱਗੀ ਹੋਈ ਹੈ ਸਾਡੇ ਪੁੱਤ ਦੇ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਪੜ੍ਹ ਪੁੜ ਕੇ ਵਕੀਲ ਬਣ ਕੇ ਦੇਖੋ ਜੀ ਬਣਦੀਆਂ ਨੇ ਰੋਟੀਆਂ, ਚਪਾਤੀ ਬਣਦੀ ਆ ਦੋਸਤੋ। ਆਪਣਾ ਕੰਮ ਕਦੇ ਭੁੱਲੇ ਨਹੀਂ, ਹਨਾ, ਇਹ ਕੰਮ ਜ਼ਰੂਰੀ ਨੇ, ਠੀਕ ਆ ਜੀ। ਚਲੋ ਇਹ ਕੱਲ੍ਹ ਨੂੰ ਜੱਜ ਬਣ ਜਾਊਗੀ, ਫਿਰ ਤਾਂ ਚਲੋ ਇਹਦਾ ਫਿਰ ਤਾਂ ਆਰਡਰ, ਫਿਰ ਇਹ ਨਾ ਹੁਣ ਤਾਂ ਇਹ ਵੇਲਣੇ ਨਾਲ ਬਣਾ ਰਹੀ ਆ, ਫਿਰ ਉਹ ਹੁੰਦਾ ਨੀ ਉਹ ਤਾਂ ਮਾਰਨਾ ਹੁੰਦਾ ਆਰਡਰ ਆਰਡਰ, ਫਿਰ ਉਹਦੇ ਨਾਲ ਇਹ ਰੋਟੀਆਂ ਬਣਾਇਆ ਕਰੋ। ਆਹ ਦੇਖੋ ਜੀ ਸਾਡੇ ਪਿੰਡ ਦੇ ਨੌਜਵਾਨ ਇਹ ਤਿਆਰੀ ਕਰ ਰਹੇ ਨੇ ਆਰਮੀ ਦੀ, ਤੇ ਕਈ ਪੁਲਿਸ ਦੀ ਤਿਆਰੀ ਕਰ ਰਹੇ ਨੇ, ਤੇ ਇਹ ਆਪਣੇ ਤਾਂ ਦੁਆ ਇਹ ਕਿ ਇਹ ਜ਼ਰੂਰ ਇਹ ਪੁਲਿਸ ਵਾਲੇ ਬਣਨ ਤੇ ਫੌਜੀ ਬਣਨ, ਠੀਕ ਆ ਦੋਸਤੋ। ਤੇ ਲਾਈਟਾਂ ਲਾ ਲਓ, ਹਨੇਰੇ 'ਚ ਗੱਲਾਂ ਕਰਨੀਆਂ ਪੈ ਰਹੀਆਂ ਨੇ ਦੇਖੋ ਦੋਸਤੋ, ਤੇ ਕਿਉਂਕਿ ਲਾਈਟ ਭੱਜ ਗਈ ਨਾ, ਤੇ ਆ ਗਏ ਬਾਹਰ ਆ ਗਏ ਅਸੀਂ। ਦੇਖੋ ਜੀ ਆਹ ਆਪਣਾ ਟਰੈਟ ਆ, ਦੇਖੋ ਜੀ ਇਹ ਟਰੈਟ ਆ ਆਪਣਾ, ਤੇ ਹੁੱਕਾ ਵੀ ਪਿਆ, ਲਓ ਜੀ ਹੁੱਕਾ ਵੀ ਪੀਂਦੇ ਨੇ ਇਹ, ਕਿਉਂਕਿ ਰਨਿੰਗ ਲਾ ਕੇ ਆਉਂਦੇ ਨੇ ਨਾ ਜ਼ਿਆਦਾ ਇਹ, ਤਾਂ ਫਿਰ ਥੋੜ੍ਹੀ ਜਿਹੀ ਜਾਨ ਪਾਣੀ ਪੈਂਦੀ ਆ ਉਹਦੇ ਵਿੱਚ, ਪੰਪ ਕਰਦੇ ਨੇ ਫਿਰ ਉਹਦੇ ਨਾਲ ਸਰੀਰ ਨੂੰ ਪੰਪ ਕਰਦੇ ਨੇ। ਆਹ ਚੇਤਨ ਰਾਣਾ ਹੈ, ਇਹ ਸਾਡਾ ਹੈਗਾ ਇਹ ਅਭੀ ਰਾਣਾ। ਲਓ ਜੀ ਦੋਸਤੋ ਇਹ ਸਾਡੇ ਨੌਜਵਾਨ ਨੇ, ਤੇ ਸਾਡੇ ਪਿੰਡ ਦੇਖੋ ਤੁਸੀਂ ਪੂਰਾ ਐਨ ਕੋਈ ਵੀ ਤੁਹਾਨੂੰ ਆਲਾ ਦਾਲਾ ਕੋਈ ਦਰਖਤ ਨਜ਼ਰ ਨਹੀਂ ਆ ਰਿਹਾ, ਦੇਖੋ ਕੋਈ ਵੀ ਦਰਖਤ ਨਜ਼ਰ ਨਹੀਂ ਆ ਰਿਹਾ। ਚਲੋ ਜੀ ਆਪਾਂ ਛੱਤ ਤੇ ਚੱਲਦੇ ਹਾਂ ਦੋਸਤੋ, ਅੱਜ ਬਲੌਗ ਤੁਹਾਨੂੰ ਵੱਡਾ ਹੀ ਨਜ਼ਰ ਆਊਗਾ, ਤੇ ਕੋਈ ਗੱਲ ਨਹੀਂ ਆਪਾਂ ਦੋ ਪਾਰਟ 'ਚ ਬਣਾ ਦਾਂਗੇ, ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਦੇਖੋ ਜੀ ਹੋਏ ਹੋਏ ਗਰਮੀ ਬਹੁਤ ਆ, ਲਾਈਟ ਭੱਜੀ ਹੋਈ ਨੂੰ 2 ਘੰਟੇ ਆਉਣੇ ਹੋਣੇ ਵਾਲੇ ਹੋ ਗਏ। ਲਓ ਜੀ ਦੇਖੋ ਜੀ ਇਹ ਹੈਗਾ ਇਹ ਸਾਡਾ ਡੰਗਰਾਂ ਦਾ ਵਾੜਾ, ਇਹ ਡੰਗਰਾਂ ਦਾ ਵਾੜਾ ਇਹ, ਓਹੋ ਇੱਧਰ ਕਰ ਲਓ ਇੱਧਰ ਕਰ ਲਓ, ਆਪਾਂ ਨੇ ਕਬੂਤਰਾ ਕਰੀ ਨਹੀਂ ਜਾਣਾ ਦੋਸਤੋ, ਇਹ ਤਾਂ ਗਲਤ ਹੋ ਗਿਆ। ਆਹ ਦੇਖੋ ਜੀ ਹਾਂ ਆਹ ਦੇਖੋ ਪ੍ਰੋਗਰਾਮ ਲਾ ਕੇ ਆਇਆ ਇਹ, ਦੇਖੋ ਜੀ ਇਹਨੇ ਸੁਰਖੀ ਬਿੰਦੀ ਲਾਈ ਹੋਈ ਆ, ਇਹ ਸਾਡੇ ਪੰਡਿਤ ਜੀ ਨੇ ਇਹ। ਪ੍ਰਣਾਮ ਪੰਡਿਤ ਜੀ, ਪ੍ਰਣਾਮ। ਲਓ ਜੀ ਇਹ ਸਾਡੇ ਪੰਡਿਤ ਜੀ ਨੇ ਰੋਹਿਤ ਸ਼ਰਮਾ ਜੀ, ਤੇ ਇਹ ਸਾਡੇ ਪਿੰਡ ਦੇ ਸਭ ਤੋਂ ਲੰਮੇ ਉੱਚੇ ਬੰਦੇ ਨੇ। ਲਓ ਜੀ ਦੋਸਤੋ ਆ ਗਏ ਅਸੀਂ, ਵਾਓ ਉਹਦਾ ਨਜ਼ਾਰਾ ਆ ਗਿਆ ਓਏ ਓਏ ਹੋਏ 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 ਹੋਏ। ਲਓ ਜੀ ਦੋਸਤੋ ਬਹੁਤ ਉੱਚੀ ਪਹਾੜੀ 'ਤੇ ਸਾਡਾ ਮਕਾਨ ਬਣਿਆ ਹੋਇਆ ਹੈ, ਜੋ ਕਿ ਸਾਨੂੰ ਸਾਹ ਚੜ੍ਹ ਗਿਆ। ਦੇਖੋ ਜੀ ਹਰਿਆਲੀ ਦੇਖੋ, ਹੋਰ ਗੱਲਾਂ ਦੀਆਂ ਗੱਲਾਂ। ਲਓ ਜੀ ਹਰਿਆਲੀ ਦੇਖੋ ਦੋਸਤੋ ਕਿੰਨੀ ਜ਼ਬਰਦਸਤ ਆ, ਉਹ ਸਾਡਾ ਸਕੂਲ ਆ ਦੋਸਤੋ ਜਿੱਥੇ ਅਸੀਂ ਪੜ੍ਹਦੇ ਤੇ, ਪਿੰਡ ਬਖੋ ਪੀਰ, ਉਹ ਸਾਡਾ ਸਕੂਲ ਆ, ਤੇ ਆਹ ਸਾਡਾ ਬਾੜਾ ਦੇਖੋ ਥੱਲੇ ਗੱਡੀ ਥੱਲੇ ਆ। ਲਓ ਜੀ ਦੋਸਤੋ ਇਹ ਸਾਡਾ ਸਾਰਾ ਪਿੰਡ ਆ ਦੋਸਤੋ, ਦੇਖੋ ਜੀ ਓਹੋ ਮਜ਼ਾ ਆ ਗਿਆ ਦੋਸਤੋ। ਘੱਟੋ ਘੱਟ ਮੈਂ ਆਪਣੇ ਪਿੰਡ ਨੂੰ ਮੈਂ ਦੇਖਦੇ ਨੂੰ ਘੱਟੋ ਘੱਟ ਪਤਾ ਨਹੀਂ ਕਿੰਨੇ ਸਾਲ ਹੋ ਗਏ, ਬਹੁਤ ਸਾਲ ਹੋ ਗਏ ਦੋਸਤੋ। ਲਓ ਜੀ ਦੇਖੋ ਜੀ ਉਹ ਆਹਾ ਮਹਾਨ ਹਸਤੀਆਂ, ਲਓ ਜੀ ਜੈ ਹੋ ਰਾਧੇ ਰਾਧੇ। ਲਓ ਜੀ ਇਹ ਸਾਰਿਆਂ ਦਾ ਪ੍ਰੋਗਰਾਮ ਹੁੱਕਾ ਪੀਣ ਦਾ ਬਣਾਇਆ ਹੋਇਆ ਇਸ ਟਾਈਮ, ਤੁਹਾਨੂੰ ਪਤਾ ਹੈ ਕਿ ਸ਼ਾਮ ਨੂੰ ਇਹ ਹੁੱਕਾ ਪਾਣੀ ਪੀਣੇ ਹੀ ਆਪਣਾ। ਦੇਖੋ ਜੀ ਬੰਦੇ ਤਾਂ ਇਹਨਾਂ ਨੇ ਇਕੱਠੇ ਹੋਰ ਕਰਕੇ ਨੇ, ਦੇਖੋ ਸੀਨੇ ਰਾਗੂ ਪੈਪਸੀ ਕੋ ਦੇ ਪ੍ਰਧਾਨ। ਲਓ ਜੀ ਪੁੱਤ ਇੱਧਰ ਆ ਜਾ,
ਤੂੰ ਓਵਰ ਟਾਈਮ ਨਾ ਲਾ ਤੇ ਐਨ ਵਧੀਆ ਐਨ ਵਧੀਆ। ਦੇਖੋ ਜੀ ਸਾਰੇ ਆਏ ਨੇ ਅੱਜ ਬਲੌਗ ਚ, ਤੁਹਾਨੂੰ ਮਹਾਨਾਸਤੀਆਂ ਦਿਖ ਰਹੀਆਂ ਨੇ ਦੋਸਤੋ ਤੇ ਇਹ ਬਖਤੜੀ ਦੇ ਸਾਡੇ ਆਪਣੇ ਚਾਚੇ ਤਾਇਆਂ ਦੇ ਮੁੰਡੇ ਨੇ ਇਹ, ਠੀਕ ਆ ਜੀ। ਤੇ ਅੱਜ ਆਪਾਂ ਆਏ ਤੇ ਆਪਣੇ ਮਾਮੇ ਦੇ ਮੁੰਡੇ ਨੂੰ ਘੁਮਾਉਣ ਉਹਰੇ, ਪਰ ਉਹ ਉਹਨਾਂ ਦੀਆਂ ਉਹਦੀਆਂ ਮਾਸੀਆਂ ਇੰਨੀਆਂ ਨੇ ਉਹ ਉਧਰੇ ਬਿਜੀ ਆ ਦੋਸਤੋ। ਚਲੋ ਜੀ ਮੇਰੇ ਹੱਥ ਥੱਕ ਗਿਆ ਦੋਸਤੋ, ਚਲੋ ਮੈਂ ਇਹਨਾਂ ਨਾਲ ਗੱਲਾਂ ਕਰ ਲਾਂ ਚਾਰ, ਫਿਰ ਮਿਲਦੇ ਆ ਤੁਹਾਨੂੰ, ਠੀਕ ਆ। ਮਿਲਦੇ ਆਗੇ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਲਓ ਜੀ ਮੈਂ ਤੁਹਾਨੂੰ ਇੱਕ ਬਹੁਤ ਸੋਹਣੀ ਗੱਲ ਦੱਸਣ ਜਾ ਰਿਹਾ, ਕਿਉਂਕਿ ਸਾਡੇ ਪਿੰਡ 'ਚ ਪਤਾ ਕਿੰਨੀ ਕੁ ਥੋੜ੍ਹੇ ਜਿਹੇ ਘਰ ਨੇ ਸਾਡੇ ਪਿੰਡ, ਤੁਹਾਨੂੰ ਮੈਂ ਸਾਰੇ 600 ਵੋਟ ਆ ਤੇ ਉਹਦੇ 'ਚ 70-80 ਘਰ ਨੇ ਸਾਰੇ, ਕਿਉਂਕਿ ਹਰੇਕ ਘਰ 'ਚ ਘੱਟੋ ਘੱਟ 4-5 ਜਣੇ ਤਾਂ ਹੁੰਦੇ ਨੇ ਤੇ ਕਿਸੇ 'ਚ 10 ਵੀ ਨੇ, ਕਿਸੇ 'ਚ 7 ਵੀ ਨੇ। ਤੇ ਲਓ ਜੀ ਮੈਂ ਤੁਹਾਨੂੰ ਦਿਖਾਏ ਦਿੰਦਾ ਹੈ ਤੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਉਂਗਲੀ ਕਰਕੇ, ਤੇ ਮੈਂ ਤੁਹਾਨੂੰ ਹੱਥ ਕਰਕੇ ਦਿਖਾਉਣਾ ਦੋਸਤੋ। ਇਹ ਲਓ ਜੀ ਦੇਖੋ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ, ਸਿਰਫ ਉਹ ਜੋ ਤੁਹਾਨੂੰ ਵਾਈਟ ਟੈਂਕੀ ਦਿਖ ਰਹੀ ਹੈ ਜਿਹੜੀ ਉਹ ਲਾਸਟ ਘਰ ਇੱਧਰੋਂ, ਤੇ ਇੱਧਰ ਜੋ ਪੱਥਰ ਵਾਲੀ ਟੈਂਕੀ ਦਿਖ ਰਹੀ ਨਜ਼ਰ ਆ ਰਹੀ ਤੁਹਾਨੂੰ ਉਹ ਵੀ ਲਾਸਟ। ਇੱਧਰ ਤੁਹਾਨੂੰ ਪਤਾ ਹੈ ਕਿ ਖੇਤ ਆ ਗਏ ਤੇ ਆਪਾਂ ਇੱਧਰ ਵਾਪਸ ਆਉਂਦੇ ਹਾਂ। ਤੇ ਲਓ ਜੀ ਕੋਹ ਟੈਂਕੀ ਆ ਗਈ, ਇੱਕ ਉਹ ਲਾਸਟ ਆ, ਤੇ ਇੱਧਰ ਆ ਪਿੱਪਲ ਆ ਗਿਆ ਜੋ ਇਹਦਾ ਉਹ ਆ, ਜੋ ਉਹ ਟੈਂਕੀ ਰੱਖੀ ਆ ਉਹ ਵਾਲੀ ਨਵੀਂ ਕੋਠੀ ਬਣੀ ਹੈ ਜਿਹੜੀ ਉਹਦੇ ਉਹ ਲਾਸਟ ਆ ਦੋਸਤੋ। ਉਹ ਦੇਖੋ ਦੋ ਲਗਾਤਾਰ 3 ਟੈਂਕੀਆਂ ਰੱਖੀਆਂ ਨੇ ਜਿਹੜੀਆਂ ਵਾਈਟ ਕਲਰ ਦੀਆਂ, ਉਹ ਲਾਸਟ ਨੇ। ਤੇ ਇੱਕ ਉਹ ਦਰਖਤਾਂ ਦੇ ਵਿਚਾਲੇ ਨਜ਼ਰ ਆ ਰਹੀ ਹੈ ਜਿਹੜੀ ਟੈਂਕੀ ਤੁਹਾਨੂੰ, ਉਹ ਲਾਸਟ ਆ। ਤੇ ਇੱਕ ਆਹ ਗ੍ਰੇ ਕਲਰ ਦਾ ਲਾਸਟ ਹੀ ਆ, ਤੇ ਉਹ ਨਿਸ਼ਾਨ ਸਾਹਿਬ ਆਪਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਵੀ ਆਪਣੇ ਦੇਖੋ ਜੀ ਪੂਰੀ ਹੱਦ 'ਚ ਆ ਆਪਣੇ ਪਿੰਡ ਦੀ। ਤੇ ਇੱਕੋ ਗਾਹਾਂ ਚਲੋ ਸਾਡੇ ਪਿੰਡ 'ਚ ਅਸੀਂ ਮੰਨਦੇ ਘੱਟ ਵੱਧੀਆਂ ਉਹਨਾਂ ਨੂੰ, ਚੱਲ ਲੈ ਲੈਂਦੇ ਹਾਂ ਅਸੀਂ ਉਹਨਾਂ ਨੂੰ ਪਿੰਡ ਦੇ, ਤੇ ਲੈ ਲਿਆ ਜੀ ਆਪਾਂ ਨੇ। ਤੇ ਲਓ ਜੀ ਕਾ ਬਸ ਆਹ ਲਾਸਟ ਟੈਂਕੀ ਆਹ ਜੀ, ਤੇ ਕਾ ਬਸ ਹੋਰ ਆਪਾਂ ਲਾਸਟ 'ਤੇ ਆਪਾਂ ਖੜੇ ਹਾਂ। ਇੰਨਾ ਕੁ ਸਾਡਾ ਪਿੰਡ ਦੀ ਗਣਾ ਤਾਂ ਤੁਹਾਨੂੰ 2 ਸੈਂਕਿੰਡ ਨਹੀਂ ਲੱਗੇ, ਦੇਖ ਲਓ ਦੋਸਤੋ ਇੰਨਾ ਕੁ ਸਾਡਾ ਪਿੰਡ ਆ ਦੋਸਤੋ, ਬਹੁਤ ਛੋਟਾ ਪਿੰਡ ਆ ਸਾਡਾ, ਪਰ ਸਾਡੇ ਪਿੰਡ ਵਾਲਿਆਂ ਦਾ ਦਿਲ ਬਹੁਤ ਹੀ ਬੜਾ ਹੈ, ਕਿਉਂਕਿ ਇਹ ਹੁੱਕਾ ਪਾਣੀ ਪੀਂਦੇ ਰਹਿੰਦੇ ਨੇ, ਠੀਕ ਹੈ ਦੋਸਤੋ। ਚਲੋ ਜੀ ਦੋਸਤੋ ਫਿਰ ਮਿਲਦੇ ਹਾਂ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਹੈ। ਲਓ ਜੀ ਦੋਸਤੋ ਲੈਟ ਆ ਗਿਆ ਹੈ, ਲੈਟ ਆ ਗਿਆ ਹੈ ਦੋਸਤੋ, ਲੈਟ ਆ ਗਿਆ ਹੈ ਦੋਸਤੋ, ਲੈਟ ਆ ਗਈ ਹੈ। ਚਲੋ ਜੀ ਆਪਾਂ ਹੁਣ ਬਹੁਤ ਗਰਮੀ ਦੀ ਦੋਸਤੋ, ਤਾਂ ਕਰਕੇ ਅਸੀਂ ਕੋਠੇ 'ਤੇ ਚੜ੍ਹ ਗਏ, ਉਹ ਫਾਇਦਾ ਹੀ ਹੋਇਆ ਤੁਹਾਨੂੰ, ਕਿਉਂਕਿ ਅਸੀਂ ਨੇ ਤੁਹਾਨੂੰ ਸਾਰਾ ਪਿੰਡ ਵੀ ਦਿਖਾ ਦੇਣਾ। ਚਲੋ ਜੀ ਦੋਸਤੋ ਠੀਕ ਹੈ, ਆਪਾਂ ਘਰੇ ਚੱਲਦੇ ਹਾਂ ਤੇ ਕਿਸੇ ਦਿਨ ਆ ਕੇ ਨਾ ਬਲੌਗ ਚੰਗੀ ਤਰ੍ਹਾਂ ਬਣਾਵਾਂਗੇ, ਠੀਕ ਆ, ਵਿਹਲੇ ਟਾਈਮ, ਠੀਕ ਆ ਦੋਸਤੋ। ਇਹ ਤਾਂ ਮੈਂ ਥੋੜ੍ਹਾ ਜਿਹਾ ਐਮਰਜੈਂਸੀ ਆਇਆ ਸੀ, ਤੁਹਾਨੂੰ ਪਤਾ ਹੈ ਆਪਣੇ ਕੰਮ ਕਾਰ ਨੇ ਤੇ ਆਪਾਂ ਨੂੰ ਟਾਈਮ ਘੱਟ ਆ ਦੋਸਤੋ। ਚਲੋ ਜੀ ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਓਹੋ ਗਰਮੀ ਬਹੁਤ ਆ, ਤੇ ਲਓ ਜੀ ਆਪਣੇ ਆਪਣੀ ਜਿਹੜੀ ਛੋਟੀ ਸਿਸਟਰ ਆ ਭੈਣ ਆ ਉਹ ਵਕੀਲ ਸਾਹਿਬ ਬਣੇ ਹੋਏ ਨੇ, ਤੇ ਲਓ ਜੀ ਇਹ ਆਪਣਾ ਟਰੈਕਟਰ ਹੈ, ਚਾਚਾ ਸ੍ਰੀ ਆਪਣੇ ਹੈਗੇ ਨੇ ਨੰਬਰਦਾਰ ਪਿੰਡ ਦੇ, ਠੀਕ ਆ ਦੋਸਤੋ। ਤੇ ਹੁਣ ਆ ਲਓ ਜੀ ਰੋਟੀ ਪਾਣੀ ਬਣ ਗਈ, ਦੇਖੋ ਪਿੰਡ 'ਚ ਇੰਨਾ ਫਾਇਦਾ ਹੈ 6 ਵਜੇ ਹੀ ਰੋਟੀ ਬਣ ਜਾਂਦੀ ਆ ਪਿੰਡ 'ਚ ਦੋਸਤੋ, ਇੰਨਾ ਫਾਇਦਾ ਹੈ 6 ਵਜੇ ਰੋਟੀ ਬਣ ਜਾਂਦੀ ਆ। ਲਓ ਜੀ ਰੋਟੀ ਬਣ ਗਈ ਹੈ, 6 ਵਜੇ ਬਣਦੀ ਹੈ ਦੋਸਤੋ ਪਿੰਡ 'ਚ ਰੋਟੀ, 6 ਵਜੇ ਇੰਨਾ ਫਾਇਦਾ ਹੈ। ਤੇ ਰਾਤ ਨੂੰ 10 ਵਜੇ ਬਣਦੀ ਹੈ ਦੋਸਤੋ, 10 ਵਜੇ ਸਹਿਰ। ਲਓ ਜੀ ਮੈਸਾਂ ਤੁਹਾਨੂੰ ਦਿਖਾਉਣਾ ਹੈ, ਲਓ ਜੀ ਚਾਚੇ ਨੂੰ ਮਿਲੀਏ, ਲਓ ਜੀ ਚਾਚਾ, ਲਓ ਜੀ ਰਾਧੇ ਰਾਧੇ ਜੀ, ਲਓ ਜੀ ਇਹ ਸਾਡੇ ਚਾਚਾ ਸਾਹਿਬ ਨੇ ਜੋ ਕਿ ਸਾਰੇ ਪਿੰਡ ਨੂੰ ਸਾਂਭਦੇ ਨੇ, ਤੇ ਸਾਡੇ ਗੁੱਗਾ ਮਾੜੀ ਦੇ ਭਗਤ ਨੇ ਮੇਰੇ ਚਾਚਾ ਜੀ,
ਤੇ ਇਹਨਾਂ ਨੂੰ ਸਾਰੀ ਕਮਾਨ ਸੰਭਾਈ ਹੋਈ ਆ ਮੌਜੂਦਾ ਸਰਕਾਰ ਨੇ, ਤੇ ਸਾਰੇ ਪਿੰਡ ਦੇ ਸਾਰੇ ਕੰਮ ਇਹੀ ਕਰ ਰਹੇ ਨੇ ਫਿਲਹਾਲ। ਤੇ ਲਓ ਜੀ ਇਹ ਸਾਡਾ ਡੰਗਰਾਂ ਦਾ ਵਾੜਾ ਹੈ, ਦੇਖੋ ਜੀ ਸਾਡੀਆਂ ਮੈਸਾਂ ਖੜੀਆਂ ਨੇ ਤੇ ਲਾਈਟ ਆ ਗਈ, ਹਜੇ ਟੂਟੀ ਉਰੇ ਤੱਕ ਪਹੁੰਚੀ ਨਹੀਂ ਹੈਗੀ, ਪਹੁੰਚ ਜੂਗੀ ਦੋਸਤੋ। ਚਲੋ ਜੀ ਅੱਜ ਦਾ ਵਲੋਗ ਬਹੁਤ ਲੰਮਾ ਬਣਨ ਜਾ ਰਿਹਾ ਹੈ ਤੇ ਆਪਾਂ ਇਹਨਾਂ ਨੂੰ ਪਾਰਟ 1 ਪਾਰਟ 2 'ਚ ਬਣਾ ਲਾਂਗੇ। ਚਲੋ ਜੀ ਮੈਂ ਗਰਮੀ ਸੁਕਾ ਲਾਂ ਕਿਉਂਕਿ ਗਰਮੀ ਬਹੁਤ ਬਣੀ ਆਈ ਹੋਈ ਆ, ਤੇ ਲਾਈਟ ਹੁਣੇ ਆਈ ਆ, ਏਸੀ ਚੱਲ ਪਿਆ ਜੀ, ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ। ਲਓ ਜੀ ਦੋਸਤੋ ਹੁਣ ਆਪਾਂ ਚੱਲੇ ਹਾਂ, ਆ ਤੀ ਫਿਰ ਮਾਮੂ। ਲਓ ਜੀ ਦੋਸਤੋ ਚੱਲੇ ਹਾਂ ਅਸੀਂ ਹੁਣ ਆਪਣੇ ਸ਼ਹਿਰ ਨਾਭੇ ਨੂੰ, ਤੇ ਦੋ ਜੀ ਸਾਡੇ ਪਿੰਡ ਦੀਆਂ ਗਊਆਂ, ਗਊ ਮਾਤਾ ਕੀ ਜੈ। ਲਓ ਜੀ ਇੱਧਰ ਆਪਣਾ ਮਾਮੂ ਕੇ ਚੱਲਦੇ ਹਾਂ ਆਪਾਂ, ਠੀਕ ਹੈ, ਮੇਰਾ ਵੱਡਾ ਭਾਈ ਹੈ ਦੋਸਤੋ, ਠੀਕ ਹੈ। ਲਓ ਜੀ ਰਾਧੇ ਰਾਧੇ ਜੀ, ਆ ਜੀ ਮਾਮੂ। ਚਲੋ ਜੀ ਆ ਮਾਮੂ ਵੀਰ ਦਾ ਵਿੱਚ ਆ ਜਾਈਏ, ਆ ਜਾ ਫਟਾਫਟ ਆ ਜਾ। ਲਓ ਜੀ ਦੋਸਤੋ ਗਊਸ਼ਾਲਾ ਸਾਡੇ, ਲਓ ਜੀ ਸ਼ਰਮਾ ਜੀ ਆ ਗਏ ਹਾਰਾ ਵੱਢ ਕੇ, ਰਾਧੇ ਰਾਧੇ। ਲਓ ਜੀ ਦੋਸਤੋ ਆਪਣਾ ਭਾਈ ਆ ਵੱਡਾ, ਉਹਨੂੰ ਮਿਲਿਆ ਜੀ, ਠੀਕ ਹੈ ਦੋਸਤੋ। ਲਓ ਜੀ ਆ ਗਏ ਅਸੀਂ ਆਪਣੇ ਵੱਡੇ ਭਾਈ ਲਵੇ, ਲਓ ਜੀ ਰਾਧੇ ਰਾਧੇ ਜੀ, ਐਨ ਵਧੀਆ। ਲਓ ਜੀ ਗਰਮੀ ਬਹੁਤ ਆ, ਲਓ ਜੀ ਠਾਕੁਰ ਜੀ ਦੇ ਕਰੋ ਦਰਸ਼ਨ ਦੋਸਤੋ, ਲਓ ਜੀ ਠਾਕੁਰ ਜੀ ਦੇ ਕਰੋ ਦਰਸ਼ਨ। ਲਓ ਜੀ ਦੇਖੋ ਜੀ ਉਹ ਹੈ ਉਹ ਮਾਮੇ ਦਾ ਮੁੰਡਾ, ਉਹ ਹਾਂ ਉਹਨੂੰ ਤਾਂ ਨਾ ਵੱਡਾ ਰਾਜੀਵ ਚਿੰਟੂ, ਚਿੰਟੂ ਹਾਂ ਉਹ ਆ ਰਿਹਾ, ਉਹ ਲੈ ਉਹੀ ਤਾਂ ਕਹਿ ਰਿਹਾ ਕਹਿੰਦਾ ਪਿੰਡ ਜਾ ਕੇ ਆਉਣਾ। ਲਓ ਜੀ ਅਸੀਂ ਪਿੰਡ ਆਏ ਦੇ, ਤੇ ਲਓ ਜੀ ਆਪਾਂ ਤੁਹਾਨੂੰ ਕੋਠੇ 'ਤੇ ਚੜ੍ਹ ਕੇ ਦਿਖਾਉਂਦੇ ਹਾਂ, ਠੀਕ ਆ ਦੋਸਤੋ। ਅਤੇ ਬਹੁਤ ਗਰਮੀ ਆ ਅਤੇ ਨਜਾਇਜ਼ ਗਰਮੀ ਆ ਦੋਸਤੋ, ਅੰਦਰ ਤਾਂ ਬਹੁਤ ਗਰਮੀ ਆ, ਏ ਸੀ ਲੈ ਜਾਣਾ ਪਊਗਾ। ਲਓ ਜੀ ਦੋਸਤੋ ਆਵਾਜ਼ ਚੱਲ ਰਹੀ ਹੋਗੀ ਆਪਕੋ ਨਾ, ਹਮਾਰੇ ਮੰਦਿਰ ਮੇ ਹਰ ਸੁਬਹ ਸ਼ਾਮ ਚਲਤਾ ਹੈ ਨਾ, ਕਿਆ ਨਾਮ ਹੈ ਆਪਣਾ, ਭਜਨ ਚਲਤੇ ਹੈ, ਹਮਾਰਾ ਜੇ ਮੰਦਿਰ ਹੈ ਆਪਕੋ ਦਿਖਾਈ ਦੇ ਰਹਾ ਹੋਗਾ। ਔਰ ਚਲੋ ਜੀ ਯਹਾਂ ਫਿਰ ਆਵਾਜ਼ ਆਪਕੋ ਸੁਣਾਈ ਨਹੀਂ ਦੇਗੀ, ਔਰ ਦੇਖੀਏ ਨਗਰ ਖੇੜੇਗੀ, ਲਾਈਟ ਜਗ ਗਈ ਹੈ ਫੋਲ, ਨਗਰ ਖੇੜੇਗੀ ਜੈ। ਚਲੋ ਦੋਸਤੋ ਮਿਲਤੇ ਹੈ ਫਿਰ ਆਪਕੋ, ਆਪ ਜਾਤੇ ਹੈ ਆਪਣੇ ਸ਼ਹਿਰ, ਠੀਕ ਹੈ, ਛੋਟੇ ਜਿਹੇ ਬ੍ਰੇਕ ਕੇ ਬਾਅਦ ਮਿਲੇਗੇ ਆਪ। ਲਓ ਜੀ ਦੋਸਤੋ ਅਸੀਂ ਪਿੰਡ ਆਪਣੇ ਸਾਰਿਆਂ ਕਿਤੇ ਮਿਲਿਆ ਏ, ਤੇ ਹੁਣ ਚੱਲੇ ਹਾਂ ਆਪਾਂ ਆਪਣੇ ਨਾਭੇ ਸ਼ਹਿਰ, ਤੇ ਲਓ ਜੀ ਆਪਣੇ ਪਿੰਡ ਦਾ ਸਾਰਾ ਤੁਹਾਨੂੰ ਵਲੋਗ ਦਿਖਾਇਆ ਏ, ਤੇ ਅੱਜ ਲੇਟ ਹੋ ਗਏ 7:30 ਵੱਜ ਗਏ ਦੋਸਤੋ, ਠੀਕ ਆ। ਚਲੋ ਕੋਈ ਗੱਲ ਨਹੀਂ, ਤੇ ਸਾਰਿਆਂ ਨੂੰ ਮਿਲਿਆ ਏ, ਰਾਜੀਵ ਰਾਣਾ ਆਪਣੀ ਮਾਸੀਆਂ ਨੂੰ, ਬੂਆ ਨੂੰ, ਮੇਰੀਆਂ ਮਾਸੀਆਂ ਨੇ ਇਹਦੀਆਂ ਬੂਆ ਨੂੰ, ਠੀਕ ਹੈ ਦੋਸਤੋ। ਅਤੇ ਮੈਂ ਆਪਣੀ ਚਾਚੀ ਤਾਏ ਨੂੰ ਮਿਲਿਆ ਸਾਰਿਆਂ ਨੂੰ, ਅਤੇ ਚਲੋ ਜੀ ਬਹੁਤ ਵਧੀਆ ਲੱਗਿਆ ਪਿੰਡ 'ਚ ਆ ਕੇ, ਕਦੇ ਫਿਰ ਆਵਾਂਗੇ ਨਾ, ਬੜਾ ਵਿਸਤਾਰ ਨਾਲ ਵਲੋਗ ਬਣਾਵਾਂਗੇ ਦੋਸਤੋ, ਪਿੰਡ ਦਾ ਬਹੁਤ ਹੀ ਸੋਹਣਾ ਨਜ਼ਾਰਾ ਪਿੰਡ ਦਾ ਜੀ, ਠੀਕ ਹੈ ਮਿੱਤਰੋ। ਚਲੋ ਜੀ ਮਿਲਦੇ ਹਾਂ ਫਿਰ ਤੁਹਾਨੂੰ, ਹੁਣ ਤਾਂ ਹਨੇਰਾ ਹੋ ਗਿਆ ਦੇਖੋ ਜੀ, ਫੁੱਲ ਹਨੇਰਾ ਹੋ ਰਿਹਾ ਹੈ, ਅਤੇ ਇਹਦਾ ਗੱਡੀ ਦੀਆਂ ਲਾਈਟਾਂ ਕਰਕੇ ਤੁਹਾਨੂੰ ਚਾਨਣਾ ਜਿਹਾ ਨਜ਼ਰ ਆ ਰਿਹਾ ਹੈ, ਪਰ ਹਨੇਰਾ ਬਹੁਤ ਆ। ਅਤੇ ਲਓ ਜੀ ਆਪਾਂ ਇੱਧਰ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ, ਦੇਖੋ ਜੀ ਪਰ ਸਾਨੂੰ ਹਨੇਰਾ ਲੱਗ ਰਿਹਾ, ਪਰ ਮੋਬਾਈਲ ਗਾੜੀਆਂ ਦਿਖਾ ਰਿਹਾ ਕਿ ਨਹੀਂ, ਮੋਬਾਈਲ ਦੇਖ ਸਾਫ ਦਿਖਾ ਰਿਹਾ ਦੇਖ। ਲਓ ਜੀ ਦੋਸਤੋ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਬ੍ਰੇਕ ਦੇ ਬਾਅਦ, ਠੀਕ ਹੈ ਮਿੱਤਰੋ। ਲਓ ਜੀ ਦੋਸਤੋ ਅਸੀਂ ਆ ਗਏ ਆਪਣੇ ਸ਼ਹਿਰ ਬਾਜ਼ਾਰ 'ਚ, ਦੇਖੋ ਜੀ ਲਓ 8 ਵੱਜ ਗਏ ਦੋਸਤੋ, 8 ਦੇਖੋ ਜੀ। ਲਓ ਜੀ ਦੋਸਤੋ ਮਿਲਦੇ ਹਾਂ ਫਿਰ ਤੁਹਾਨੂੰ, ਘਰੇ ਪਹੁੰਚ ਗਏ, ਘਰੇ ਨਹੀਂ ਜਾਂਦੇ ਸ਼ੌਪ 'ਤੇ ਜਾਵਾਂਗੇ। ਰਾਧੇ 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 ਰਾਧੇ। ਲਓ ਜੀ ਭੀੜ ਬਹੁਤ ਆ ਬਾਜ਼ਾਰ 'ਚ ਦਾ ਦੋਸਤੋ, ਭੀੜ ਬਹੁਤ ਆ, ਦੇਖੋ ਜੀ ਥੋੜ੍ਹੇ ਰੌਣਕ ਲੱਗਿਆ ਹੋਇਆ, ਹੋਰ ਮੌਕੇ ਦੀ ਰਿਪੋਰਟ।
ਸਾਡੇ ਬਾਜ਼ਾਰ 'ਚ ਰੱਖੜੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਪੂਰਾ ਪੂਰੇ ਹੀ ਜ਼ਬਰਦਸਤ ਜੇ ਕੋਈ ਵੀ ਪੂਰਾ ਥੱਕ ਗਏ ਨੇ, ਪੂਰੀ ਗਰਮੀ ਹੈ ਬਾਹਰ ਤੇ ਲਓ ਜੀ ਆ ਗਏ ਆਪਣੀ ਲੈ ਭਾਈ ਆ ਗਿਆ ਆਪਣੀ ਸ਼ੌਪ ਤੇ ਫੁੱਲ ਗਰਮੀ ਆ ਦੋਸਤੋ ਫੁੱਲ ਗਰਮੀ ਲਓ ਜੀ ਦੋਸਤੋ ਬਹੁਤ ਗਰਮੀ ਹੈ। ਚਲੋ ਜੀ ਅਭੀ ਪਹੁੰਚ ਗਏ ਔਰ ਸੁਨੀਲ ਰਾਣਾ ਸੁਣ ਰਿਹਾ ਹੈ ਕਥਾ ਅਜੇ ਕਿਰਨ ਮਹਾਰਾਜ ਕੀ ਔਰ ਚਲੋ ਜੀ ਦੋਸਤੋ ਔਰ ਪੱਖਾ ਚਲਾ ਦਿੱਤੇ ਹੈ ਔਰ ਗਰਮੀ ਬਹੁਤ ਹੈ ਦੋਸਤੋ ਦੇਖੋ ਜੀ ਗਰਮੀ ਹੈ ਪੱਖਾ ਲਗਵਾਇਆ ਰਾਜੀਵ ਰਾਣੇ ਨੇ ਆ ਕੇ ਸੀਧਾ ਹੀ ਪੱਖਾ ਚਲਾ ਦਿਆ ਹੈ ਫੁੱਲ ਗਰਮੀ ਹੈ ਦੋਸਤੋ। ਚਲੋ ਜੀ ਪਹੁੰਚ ਗਏ ਹਮ ਦੁਕਾਨ ਪੇ ਅਬ ਜਾਏਂਗੇ ਫਿਰ ਘਰ ਆਪਕੋ ਪਤਾ ਹੀ ਹੈ। ਚਲੋ ਜੀ ਦੋਸਤੋ ਮਿਲਦੇ ਹਾਂ ਫਿਰ ਆਪਕੋ ਬ੍ਰੇਕ ਤੋਂ ਬਾਅਦ ਤੁਹਾਨੂੰ ਬ੍ਰੇਕ ਤੋਂ ਬਾਅਦ ਕਿਉਂਕਿ ਹਿੰਦੀ ਪੰਜਾਬੀ ਮਿਕਸ ਹੋ ਜਾਂਦੀ ਦੋਸਤੋ। ਜੀ ਦੋਸਤੋ ਅਸੀਂ ਆ ਗਏ ਹਾਂ ਆਪਣੇ ਲਾਈਵ ਪੀਜ਼ਾ ਜੋ ਕਿ ਆਪਣੇ ਪੁਰਾਣੇ ਦੋਸਤ ਅਤੇ ਆਪਣੇ ਭਰਾ ਨੇ ਛੋਟੇ ਅਤੇ ਲਓ ਜੀ ਆਪਾਂ ਪੀਜ਼ੇ ਆਪਣੇ ਰੈਡੀ ਰੈਡੀ ਹੋ ਗਏ ਨੇ ਫੋਨ ਮਾਰਨ ਦੀ ਲੋੜ ਆ ਦੋਸਤੋ ਆਪਣੇ ਨਾਲੇ ਨਾਲੇ ਪੀਜ਼ੇ ਤਿਆਰ ਹੋ ਜਾਂਦੇ ਨੇ ਘਰ ਦੀ ਗੱਲ ਆਪਣੇ ਅਤੇ ਲਓ ਜੀ ਆਪਣਾ ਸਾਰਾ ਕੁਛ ਰੈਡੀ ਆ ਅਤੇ ਚੱਲ ਕੇ ਫਿਰ ਚੱਕ ਦਾਂਗੇ ਆਪਾਂ ਪੂਰਾ ਹੈ ਨਾ ਪਾਣੀ ਆ ਰਿਹਾ ਮੂੰਹ 'ਚ ਦੋਸਤੋ। ਚਲੋ ਜੀ ਮਿਲਦੇ ਹਾਂ ਫਿਰ ਤੁਹਾਨੂੰ ਬ੍ਰੇਕ ਤੋਂ ਬਾਅਦ ਠੀਕ ਹੈ ਦੋਸਤੋ। ਲਓ ਜੀ ਦੋਸਤੋ ਹਮ ਆ ਗਏ ਹਾਂ ਘਰ ਪੀਜ਼ੇ ਲੈ ਕੇ ਆਏ ਹਾਂ ਦੋਸਤੋ ਪੀਜ਼ੇ ਔਰ ਲੈ ਕੇ ਆਏ ਹਾਂ ਸਬਜ਼ੀ ਔਰ ਕਲਕੇ ਲਈ ਔਰ ਉਹ ਲੈ ਆਇਆ ਮੈਂ ਉਹ ਕਹਿ ਰਿਹਾ ਸੀ ਉਹਨੂੰ ਜੈ ਰਾਮ ਨੂੰ ਕਹਿ ਦਿੱਤਾ ਸੀ ਕਿ ਉਹ ਪਾ ਦੇ ਕੱਦੂ ਉਹ ਆਲੂ ਲੈ। ਚਲੋ ਜੀ ਆਲੂ ਵੀ ਆ ਗਏ ਹੈ ਔਰ ਰਵਿਤਾ ਰਾਣੇ ਬੈਠੀ ਆ ਦੇਖੋ ਜੀ ਓਏ ਹੋਏ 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 ਦੇਖੋ ਜੀ ਦੇਖੋ ਕੈਸੇ ਲੱਗ ਰਹੀ ਹੈ ਦੇਖੋ ਜੀ। ਲਓ ਜੀ ਦੋਸਤੋ ਸਾਰੇ ਹਮ ਪਿੰਡ ਪੁੰਡ 'ਚ ਪੰਜਾਬੀ ਬੋਲਣੀ ਮੈਂ ਸਿੱਖ ਭੁੱਲ ਗਿਆ ਦੋਸਤੋ ਲਓ ਜੀ ਅਸੀਂ ਪੰਜਾਬੀ ਹਿੰਦੀ ਮਿਕਸ ਕਰਤੀ ਪਰ ਲਓ ਜੀ ਅਸੀਂ ਆ ਗਏ ਹਾਂ ਅਤੇ ਹੁਣ ਅਸੀਂ ਬਣਾਵਾਂਗੇ ਪੀਜ਼ੇ ਦੀ ਵੀਡੀਓ ਅਤੇ ਲਓ ਜੀ ਹੁਣ ਵੀਡੀਓ ਬਣਾ ਕੇ ਤੁਹਾਨੂੰ ਮਿਲ ਬ੍ਰੇਕ ਤੋਂ ਬਾਅਦ ਠੀਕ ਹੈ ਦੋਸਤੋ ਓਕੇ ਜੀ। ਲਓ ਜੀ ਦੋਸਤੋ ਤੁਸੀਂ ਦੇਖ ਪਾ ਰਹੇ ਹੋ ਅਸੀਂ ਲੈ ਕੇ ਆਏ ਦੇ ਅੱਜ ਪੀਜ਼ੇ ਅਤੇ ਗਰਮ ਗਰਮ ਹੋ ਰਹੇ ਨੇ ਤਿਆਰ। ਲਓ ਜੀ ਸਾਡਾ ਸ਼ਿਵਾਂਸ਼ ਖਾ ਰਿਹਾ ਪੀਜ਼ੇ ਔਰ ਰਾਜੀਵ ਰਾਣਾ ਵੀ ਔਰ ਸਾਡੀ ਭਾਬੀ ਵੀ ਖਾ ਰਹੀ ਹੈ ਪੀਜ਼ੇ ਔਰ ਸਾਡੇ ਵਾਸਤੇ ਦੇਖੋ ਜੀ ਕਿੱਡੇ ਤਿਆਰ ਹੋ ਰਹੇ ਨੇ ਦੇਖੋ ਜੀ ਸਾਰੇ ਗਰਮ ਗਰਮ ਖਾ ਰਹੇ ਹਾਂ ਕੋਲਡ ਡਰਿੰਕ ਕੋਲਡ ਡਰਿੰਕ ਦਾ ਪਾ ਰਹੇ ਹਾਂ ਉਹ ਲਿਆ। ਲਓ ਜੀ ਦੋਸਤੋ ਕੋਲਡ ਡਰਿੰਕ ਆ ਰਿਹਾ ਹਾਏ ਹਾਏ ਲਓ ਜੀ ਦੋਸਤੋ ਪੀਜ਼ੇ ਸਾਰੇ ਗਰਮਾ ਗਰਮਾ ਔਰ ਲਓ ਜੀ ਦੋਸਤੋ ਪੀਜ਼ੇ ਪੀਜ਼ੇ ਲਓ ਜੀ ਦੋਸਤੋ ਜਿਨ੍ਹਾਂ ਨੂੰ ਪੀਜ਼ੇ ਪਸੰਦ ਨੇ ਤਾਂ ਕਮੈਂਟ ਜ਼ਰੂਰ ਕਰਿਓ ਅਤੇ ਲਾਈਕ ਵੀ ਜ਼ਰੂਰ ਕਰਿਓ ਦੋਸਤੋ ਅਤੇ ਦੇਖੋ ਜੀ ਪੀਜ਼ੇ ਹੋਰ ਸਾਡੇ ਤਿਆਰ ਹੋ ਰਹੇ ਨੇ ਗਰਮ ਗਰਮ ਲਓ ਜੀ ਦੋਸਤੋ ਗਰਮ ਗਰਮ ਪੀਜ਼ੇ ਜੋ ਕਿ ਇੱਧਰ ਰੋਟੀ ਵੀ ਬਣ ਰਹੀ ਹੈ ਦੇਖੋ ਜੀ ਲਓ ਜੀ ਖਾਵਾਂਗੇ ਇੱਕ ਮਿੰਟ ਦੋਸਤੋ ਮਿਲਦੇ ਹਾਂ ਥੋੜ੍ਹੀ ਦੇਰ 'ਚ ਰੋਟੀ ਖਾ ਲਈਏ ਆਪਾਂ ਇਹਨਾਂ ਨੂੰ ਹਜੇ ਰੋਟੀ ਉਹ ਖਾ ਕੇ ਨਾ ਪੀਜ਼ਾ ਪੂਰੇ ਦੇਖੋ ਜੀ ਸਾਰੇ ਲੱਗੇ ਹੋਏ ਨੇ ਪੀਜ਼ੇ ਦੇ ਆਪਾਂ ਇਹਨਾਂ ਨੂੰ ਉਹ ਕਰ ਰਹੇ ਹਾਂ ਕੀ ਕਹਿੰਦੇ ਨੇ ਉਹ ਦਿੰਦੇ ਹੁੰਦੇ ਨੇ ਕੀ ਕਹਿੰਦੇ ਹੁੰਦੇ ਨੇ ਵਰਤਾ ਰਹੇ ਹਾਂ ਆਪਾਂ ਦੋਸਤੋ ਜਿਵੇਂ ਲੰਗਰ 'ਚ ਵਰਤਾਉਂਦੇ ਹੁੰਦੇ ਨੇ ਉਵੇਂ ਵਰਤਾ ਰਹੇ ਹਾਂ ਆਪਾਂ ਅਤੇ ਗਰਮਾ ਗਰਮ ਬਣ ਰਹੇ ਨੇ ਠੀਕ ਆ ਦੋਸਤੋ ਚਲੋ ਜੀ ਮਿਲਦੇ ਹਾਂ ਫਿਰ ਥੋੜ੍ਹੀ ਦੇਰ 'ਚ ਆਪਾਂ ਨੂੰ ਠੀਕ ਆ।